Thank you.
ਜਪੋ ਜੀ ਸਤਨਾਮ ਸਤਨਾਮ ਜੀਓ ਜਪੋ ਜੀ ਸਤਨਾਮ ਜੀਓ ਨਦੀਆਂ ਲਹਿਰੀ ਵਸ ਰਹਾ ਸਾਗਰ ਅਤ ਗੰਭੀਰ ਚੌਦਾਂ ਰਤਨ ਪਾਇਆ ਸਤਿਗੁਰ ਗੁਣੀ ਗਹੀਰ ਚੌਦਾਂ ਸੌ ਤੈਂਤੀ ਸਕੀ ਮਾਘ ਸੁਦੀ ਪੰਦਰਾਸ ਦੁਖੀਓ ਕੇ ਕਲਿਆਣ ਹਿਤ ਪ੍ਰਗਟੈ ਸ਼੍ਰੀ ਰਵਿਦਾਸ ਪ੍ਰੇਮ ਪੰਥ ਕੀ ਪਾਲਕੀ ਰਵਿਦਾਸ ਬੈਠਿਓ ਆਏ ਸਾਚੇ ਸੁਆਮੀ ਮਿਲਨ ਕੋ ਆਨੰਦ ਕਿਉ ਨਾ ਜਾਏ ਰਵਿਦਾਸ ਜਿਹੇ ਗ੍ਰੰਥ ਹੈ ਪੜ੍ਹੇ ਸੁਣੇ ਮਨ ਲਾਏ ਸਭੀ ਪਦਾਰਥ ਮਿਲੇਂਗੇ ਇਸ ਸਹਿ ਸਭ ਪਰ ਪਾਏ ਬਾਬਾ ਪਿਪਲਦਾਸ ਗੁਰੂ ਸਰਵਣ ਦਾ ਹਰੀਦਾਸ ਗੁਰ ਜੋਏ ਸੋ ਅਮਰੀ ਰੱਖਿਆ ਕਰੈ ਵਿਘਨ ਨ ਲਾਗੈ ਹੋਵੇ ਧੰਨ ਧੰਨ ਸਤਿਗੁਰੂ ਗਰੀਬ ਦਾ ਵੰਦੋ ਨਿਤ ਸੁਭਾ ਸ਼ਾਮ ਚਰਨ ਕਵਲ ਕੋ ਡੰਡਵਤ ਕੋਟ ਪਰਣਾ ਜਪੋ ਜੀ ਸਤਨਾਮ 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 ਜੀਓ
ਬਾਣੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀਓ ਕੀ ਅੰਮ੍ਰਿਤ ਵੇਲੇ ਦੀ ਅੰਮ੍ਰਿਤ ਬਾਣੀ। ਸਤਨਾਮ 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 ਜਿਓ ਸ੍ਰੀ ਰਾਗ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਕਣਕ ਕਟਕ ਜਲ ਤਰੰਗ ਜੈਸਾ ਜਿਉ ਪੈਮ ਨਾ ਪਾਪ ਕਰੰਤਾ ਏ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੁਮ ਤਰਹਾਉ ਤੁਮ ਜੋ ਨਾਇਕ ਆਸ਼ੋ ਅੰਤਰ ਜਾਮੀ ਪ੍ਰਭ ਤੇ ਜਨ ਜਾਨੀ ਜੈ ਜਨ ਤੇ ਸੁਆਮੀ ਸਰੀਰ ਅਰਾਧੈ ਮੋਕੋ ਵਿਚਾਰ ਦੇਹੋ ਰਵਿਦਾਸ ਸਮਦਲ ਸਮਝਾਵੈ ਗੌਰਾ ਗੌੜੀ ਬੇਗਮਪੁਰਾ ਸ਼ਹਿਰ ਕੋ ਨਾਉ ਦੁਖ ਅੰਦੋ ਨਹੀਂ ਤੈਟਾਉ ਨਾਥ ਸਵੀਸ ਰਾਜ ਨਾ ਮਾਲ ਕਫ ਨਾ ਖਤਾ ਨਾ ਤਰਸ ਜਵਾਲ ਅਬ ਮੋਏ ਖੂਬ ਬਤਨ ਗਏ ਭਾਈ ਊਹਾਂ ਖੈਰ ਸਦਾ ਮੇਰੇ ਭਾਈ ਰਹਾਉ ਕਾਇਮ ਦਾਇਮ ਸਦਾ ਪਾਸਾਈ ਦੋ ਮਨਾ ਸੇ ਮੇਕ ਸੁਆਈ ਅਬਾਦਾਨ ਸਦਾ ਮਸੂਰ ਊਹਾਂ ਗਨੀ ਬਸੈ ਮਾਮੂਰ ਤਿਉਂ ਤਿਉਂ ਸੈਲ ਕਰੈ ਜਿਉਂ ਪਾਵੈ ਮਹਿਰਮ ਮੈਲ ਨਾ ਕੋ ਅਟਕਾਵੈ ਕੈਰ ਵਧਾ ਖਲਾ ਚਮਾਰਾ ਜੋ ਹਮ ਸੈਰੀ ਸੋ ਮੀਤ ਹਮਾਰਾ ਐਸੀ ਭਗਤ ਨਾ ਹੋਏ ਰੇ ਪਾਈ ਰਾਮ ਨਾਮ ਬਿਨ ਜੋ ਕੁਛ ਕਰੀਐ ਸੋ ਸਭ ਪਰਮ ਕਹਾਈ ਟੈਕ ਭਗਤ ਨ ਰਾਜਦਾਨ ਭਗਤ ਨ ਕਥੇ ਗਿਆ ਭਗਤ ਨ ਬਨ ਮੇ ਗੁਫਾ ਖੁਦਾਈ ਭਗਤ ਨਾ ਐਸੀ ਆਂਸੀ ਭਗਤ ਨਾ ਆਸਾ ਪਾਸੀ ਭਗਤ ਨਾ ਕੁਲ ਕਾਨ ਗੁਆਈ ਭਗਤ ਨਾ ਇੰਦਰੀ ਬਾਂਧੈ ਭਗਤ ਨਾ ਯੋਗ ਸਾਧੈ ਭਗਤ ਨਾ ਹਾਰ ਘਟਾਈ ਜੇ ਸਭ ਕਰਮ ਕਹਾਈ ਭਗਤ ਨਾ ਨਿੰਦਰਾ ਸਾਧੈ ਭਗਤ ਨਾ ਬੈਰਾਗ ਬਾਂਧੈ ਭਗਤ ਨਾ ਜੇ ਸਭ ਵੇਦ ਬੜਾਈ ਭਗਤ ਨਾ ਮੂੰਡ ਮੰਡਾਏ ਭਗਤ ਨਾ ਮਾਲਾ ਦਿਖਾਏ ਭਗਤ ਨਾ ਚਰਨ ਤੁਆਏ ਜੇ ਸਭ ਗੁਣੀ ਜਨ ਗਾਏ ਭਗਤ ਨਾ ਤੋ ਲੋ ਜਾਨੀ ਜੋ ਲੋ ਆਪ ਕੋ ਆਪ ਕਾਨੀ ਜੋਇ ਜੋਇ ਕਰੈ ਸੋ ਸੋ ਕਰਮ ਬੜਾਈ ਆਪਾ ਗਿਓ ਤਾਂ ਭਗਤ ਪਾਈ ਐਸੀ ਹੈ ਭਗਤ ਪਾਈ ਰਾਮ ਮਿਲਿਓ ਆਪਣੇ ਗੁਣ ਕੋਇਓ ਰਿਦ ਸਿਦ ਸਵੇ ਜੋ ਗੁਆਈ ਕੈਰ ਵਿਦਾ ਛੁੱਟੀ ਸਵਿਆ ਸਤਵ ਹਰ ਤਾਈ ਕੇ ਪਾ ਆਤਮਾ ਤਿਰ ਪਈ ਤਵੇ ਨਿਦ ਪਾਈ ਹੈ ਸਭ ਆਤਮ ਸੁਖ ਪ੍ਰਕਾਸ਼ ਸਾਚੋ ਨਿਰੰਤਰ ਨਿਰਾਹਾਰ ਕਲਪਤੇ ਪਾਂਚੋ ਟੇਕ ਆਦਮ ਦੇਹ ਸਾਨ ਏਕ ਰਤਾਰ ਤੁਮ ਨਾ ਤਾਈ ਥਾਵਰ ਜੰਗਮ ਕੀਟ ਪਤੰਗਾ ਭੂਰਿਓ ਹਰਾਈ ਸਰਵੇਸ਼ਵਰ ਸਰਵੰਗੀ ਸਰਵਗਤ ਕਰਤਾਰਤਾ ਸੋਈ
ਸੇਵਨਾ ਸਿਵਨਾ ਸਾਧ ਔਰ ਸੇਵਕ ਉਨੇ ਪਾਪ ਨਹੀਂ ਹੋਇ। ਧਰਮ ਧਰਮ ਉਚਨੇ ਬੰਧਨ ਜਰਾ ਮਰਨ ਪਵਨਾਸਾ ਦ੍ਰਿਸ਼ਟ ਆਦ੍ਰਿਸ਼ਟ ਗੇ ਔਰ ਗਿਆਨਾ ਏਕ ਮੇਕ ਰਵਦਾਸਾ ਕੋ ਸਿਮਰਨ ਦੇਖੋ ਜੇ ਸਭ ਉਪਲੀ ਚੁਬਾਓ ਜਾ ਕੇ ਜੈਸੀ ਸਿਮਰਨ ਤਾਕੋ ਤੈਸੀ ਸੁਭਾਓ ਟੈਕ ਅਮਰੀ ਸਿੱਖ ਸੁਨੈ ਸੋਈ ਮਾਂਡੇਰੇ ਤੋਰੇ ਅਤਰਾਈ ਚਾਲੈ ਪਾਤਸ਼ਾਹ ਛਾਡੇਰੇ ਪਾਤੇ ਅਤਰ ਵੈ ਕਾਂਚਾਈ ਤੋਲੈ ਰੇ ਊੜੇ ਜਲ ਪੈਸੇ ਨਹੀਂ ਪਾਂਡਰਾ ਖੋਰੇ ਤੋਰੇ ਹੀ ਤੋਰੇ ਮੋਸੀਅਤ ਪ੍ਰਾਯੋ ਤਨਾ ਕਹਿਰਵਦਾਸ ਸੁਨੋ ਸੰਤ ਜਨਾ ਗੌੜੀ ਪੂਰਵੀ ਕੋ ਪਰਿਓ ਜਸੇ ਦਾਦਰਾ ਕੱਚ ਦੇਸ਼ ਵਿਦੇਸ਼ ਨਾ ਬੂਜਾ ਐਸੇ ਮੇਰਾ ਮਨ ਵਿਕਿਆ ਬਿਮੋਇਆ ਕਛੁਆਰਾ ਪਾਰ ਨਾ ਸੋਜਾ ਸਗਲ ਭਵਨ ਕੇ ਨਾਇਕਾ ਇੱਕ ਚਿੰਨ ਦਰਸ਼ਿਤ ਕਾਏ ਜੀ ਰਹਾਉ ਮਲਨ ਪਈ ਮਤ ਮਾ ਤੇਰੀ ਗੱਲ ਅਖੀ ਨਾ ਜਾਏ ਕਰੋ ਕਿਰਪਾ ਪ੍ਰਮ ਚੁਕੈ ਮੈਂ ਸੁਮਤ ਦੇ ਹੋ ਸਮ ਜਾਏ ਜੋਗੀ ਸਰ ਪਾਵੈ ਨਹੀਂ ਤੋਗਣ ਕਤਨ ਪਾਰਾ ਪ੍ਰੇਮ ਭਗਤ ਕੈ ਕਾਰਣ ਕੌਰਵ ਦਾਸ ਚਮਾਉ ਰਾਗਾ ਸਾ ਬਾਣੀ ਮਿਰਗ ਮੀਨ ਪਰੰਗ ਪਤੰਗ ਕੁੰਚਰ ਇੱਕ ਦੁੱਖ ਵਿਨਾਸ ਪੰਚ ਦੁੱਖ ਸਾਜਾ ਮੈਂ ਤਾਕੀ ਕੇ ਤਕਿਆਸ ਮਾਧੋ ਵਿਦਿਆ ਇਤਕੀਨ ਵਿਵੇਕ ਦੀ ਮਲੀਨ ਰਹਾਉ ਤ੍ਰੈਗ ਜੋ ਨਾ ਜੇ ਸੰਭਵ ਪੁੰਨ ਪਾਪਿਆ ਸੋਚ ਮਾਨੁਖ ਅਵਤਾਰ ਦੁਲਾਉ ਤਹੀ ਸੰਗਤ ਪੋਚ ਜੀ ਜੰਤ ਜਾਂ ਜਾਂ ਲਾ ਕਰਮ ਕੇ ਬਸ ਜਾਏ ਕਾਲ ਪਾ ਸ਼ਬਦ ਲਾਗੈ ਕਛ ਨਾ ਲੈ ਉਪਾਏ ਰਵਿਦਾਸ ਦਾਸ ਦਾਤਾ ਪਰਮ ਤਪਨ ਤਪ ਗੁਰ ਗਿਆਨ ਪਗ ਜਨ ਪੈ ਹਰਨੋ ਪਰਮਾਨੰਦ ਕਰੋ ਨਦਾਨ ਸੰਤ ਉਤ ਜੀ ਤਨ ਸੰਗਤ ਪ੍ਰਾਨ ਸਤਿਗੁਰ ਗਿਆਨ ਜਾਣੇ ਸੰਤ ਦੇਵਾ ਦੇਵ ਸੰਤ ਜੀ ਸੰਗ ਸੰਤ ਕਤਾਰ ਸੰਤ ਪ੍ਰੇਮ ਮਾਝੇ ਦੀਜੇ ਦੇਵਾ ਦੇਵ ਰਹਾਉ ਸੰਤ ਅਚਰਨ ਸੰਚੋ ਮਾਰਗ ਸੰਤ ਚੋਲ ਗੋ ਲੰਘਣੀ ਔਰ ਇੱਕ ਮਾਂਗੂ ਭਗਤ ਚਿੰਤਾ ਮਣ ਜਣੀ ਲਖਾਵੋ ਸੰਤ ਪਾਪੀ ਸਣ ਰਵਦਾ ਪਣੇ ਜੋ ਜਾਣੇ ਸੋ ਜਾਣ ਸੰਤ ਅਨੰਤੇ ਅੰਤ ਨਾਉ ਹਰ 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 ਹਰੇ ਹਰ ਸਿਮਰਜਨ ਗੈ ਨਸਤਰ ਤਰੇ ਰਹਾਉ ਹਰ ਕੇ ਨਾਮ ਕਬੀਰੋ ਜਾਗਰ ਜਨਮ ਜਨਮ ਕੇ ਕਾਟੇ ਕਾਗਰ ਨਿਮਤ ਨਾਮ ਦੇ ਦੂਤ ਪੀ ਆਇਆ ਤੋ ਜਗ ਜਨਮ ਸੰਕਟ ਨਹੀਂ ਆਇਆ
ਜਨ ਰਵਿਦਾਸ ਰਾਮ ਰੰਗ ਰਾਤਾ ਇਉਂ ਗੁਰ ਪ੍ਰਸ਼ਾਦ ਨਰਕ ਨਹੀਂ ਜਾਤਾ ਰਾਗ ਗੁਜਰੀ ਦੂਤ ਵਚਰੈ ਤਨੋ ਵਟਾਰਿਓ ਫੂਲ ਪਵਰ ਜਲ ਮੀਨ ਵਿਗਾਰਿਓ ਮਾਈ ਗੋਬਿੰਦ ਪੂਜਾ ਕਹਾ ਲੈ ਚਰਾਵੋ ਅਵਰ ਨਾ ਫੂਲਾ ਨੂਪ ਨਾ ਪਾਵੂ ਰਹਾਓ ਮੇਲਾ ਗਰਵੇ ਰਹਿ ਭਿਆੰਗਾ ਬਿਕੇ ਅੰਮ੍ਰਿਤ ਵਾਸੇ ਇੱਕ ਸੰਗਾ ਧੂਪ ਦੀਪ ਨਹੀਂ ਵੇਦੇ ਵਾਸਾ ਕੈਸੇ ਪੂਜ ਕਰੇ ਤੇਰੀ ਦਾਸਾ ਤਨ ਮਨ ਅਰਪ ਪੂਜ ਚਰਾਵੋ ਗੁਰ ਪ੍ਰਸ਼ਾਦ ਨਰੰਜਨ ਪਾਵੋ ਪੂਜਾ ਅਰਚਾਏ ਨਾ ਤੋਰੀ ਕੈਰ ਵਿਦਾਸ ਕਵਨ ਗਤ ਮੋਰੀ ਰਾਗ ਸੋਰਟ ਜੋ ਹਮ ਬਾਂਧੇ ਮੋਫਾ ਹਮ ਪ੍ਰੇਮ ਬੰਧਨ ਤੁਮ ਬਾਂਧੇ ਆਪਣੇ ਛੁਟਨ ਕੋ ਯਤਨ ਕਰਾਓ ਹਮ ਛੂਟੈ ਤੁਮ ਰਾਦੇ ਬਾਦ ਵੇ ਜਾਨ ਤੋ ਜੈਸੀ ਤੈਸੀ ਅਬ ਕਹਾ ਕਰੋਗੇ ਐਸੀ ਰਹਾਓ ਮੀਨ ਪਕੜ ਫਾਂ ਕਿਓਰ ਕਾਂਟਿਓ ਰਾਂਦ ਕੀਓ ਪੋ ਬਾਨੀ ਖੰਡ ਖੰਡ ਕਰ ਪੂਜਨ ਕੀ ਨਉ ਤਉ ਨਾ ਵਿਸਰਿਓ ਪਾਨੀ ਆਪਣ ਬਾਬੈ ਨਾਈ ਕਿਸੀ ਕੋ ਪਾਵਨ ਕੋ ਹਰ ਰਾਜਾ ਮੋਹ ਪਟਲ ਸਭ ਜਗਤ ਵਿਆਪਿਓ ਭਗਤ ਨਹੀਂ ਸੰਤਾ ਪਾਉ ਕੈਰਵ ਦਾ ਭਗਤ ਕਵਾਡੀ ਆਬੇ ਕਾਸਿਓ ਕਹੀਐ ਕਿਆ ਕਾਰਣ ਤੁਮਰਾ ਦੇ ਸੋ ਦੁਖ ਅਜੂ ਸਈਐ ਸੁਖ ਸਾਗਰ ਸੁਰ ਤਰ ਚਿੰਤਾ ਮਨ ਕਾਮ ਤੇਨ ਵਾਜਾ ਕੇ ਚਾਰ ਪਦਾਰਥ ਅਸ਼ਟ ਦਿਸ਼ਾ ਸਿੱਧ ਨਵਨਿਤ ਕਰ ਤਲਤਾ ਕੇ ਹਰ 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 ਨਾ ਜਪੈ ਰਸਨਾ ਅਵਰ ਸਭ ਤਿਆਗ ਵਚਨ ਰਚਨਾ ਰਹਾਓ ਨਾਨਾ ਖਿਆਨ ਪ੍ਰਾਨ ਵੇਦ ਵਿਦ ਚਉ ਤਿਸੈ ਕਰਮਾਹੀ ਬਿਆਸ ਵਿਚਾਰ ਕਿਉ ਪਰਮਾਰਥ ਰਾਮ ਨਾਮ ਸਿਰਨਾਹੀ ਸਹਿ ਸਮਾਧਿ ਉਪਾਦ ਰਹਿਤ ਪੁਨ ਵੱਡੇ ਭਾਗ ਲਿਵ ਲਾਗੀ ਕੈਰਵ ਦਾ ਪ੍ਰਗਾਰ ਦੇ ਤਰੋ ਜਨਮ ਮਰਨ ਪੈ ਪਾਗੀ ਜੋ ਤੁਮ ਗਰਵਰ ਤੋਂ ਹਮ ਮੋਰਾ ਜੋ ਤੁਮ ਚੰਦ ਤੋਂ ਹਮ ਪੈ ਹੈ ਚਕੋਰਾਓ ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ ਤੁਮ ਸਿਉ ਤੋਰ ਕਵਨ ਸਿਉਂ ਜੋਰੈ ਰਹਾਓ ਜੋ ਤੁਮ ਦੀਵਰਾ ਤੋ ਹਮ ਬਾਤੀ ਜੋ ਤੁਮ ਤੀਰਥ ਤੋ ਹਮ ਜਾਤੀ ਸਾਚੀ ਪ੍ਰੀਤਮ ਤੁਮ ਸਿਉ ਜੋਰੀ ਤੁਮ ਸਿਉ ਜੋਰੈ ਵਰ ਸੰਗ ਤੋਰੀ ਜਹ ਜਹ ਜਾਉ ਤਹਾ ਤੇਰੀ ਸੇਵਾ ਤੁਮ ਸੋ ਠਾਕਰ ਔਰ ਨਾਂਦੇਵਾ ਤੁਮਰੇ ਭਜਨ ਘਟੈ ਜਮ ਫਸਾ ਭਗਤੇ ਤਾਵੈ ਰਵਦਾਸਾ ਰਾਗ ਬੁਲਾਵਲ ਦਰਦ ਦੇਖ ਸਭ ਕੋ ਹੱਸੈ
ਐਸੀ ਦਸਾ ਹਮਾਰੀ। ਅਸ਼ਟ ਦਸਾ ਸਿਧ ਕਰ ਤਲਾਏ ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਛ ਨਹੀਂ ਪਵ ਖੰਡਨ ਰਾਮ। ਸਗਲ ਜੀ ਸਰਨਾਗਤੀ ਪ੍ਰਭੂਰਨ ਕਾਮ ਰਹਾਉ। ਜੋ ਤੇਰੀ ਸ਼ਰਨਾਗਤਾ ਤੇ ਨਾਹੀ ਪਾਰਾ। ਊਚ ਨੀਚ ਤੁਮ ਤੇ ਤਰੇ ਆਲ ਸੰਸਾਰ। ਖੈਰ ਵਧਾ ਕਤ ਕਿਤਾਬੋ ਕਾਹੇ ਕਰੀਜੈ। ਜੈਸਾ ਤੂੰ ਤੈਸਾ ਤੁਹੀ ਕਿਆ ਉਪਮਾਨ ਦੀਜੈ। ਜੈ ਕੁਲ ਸਾਧ ਵੈਸ਼ਨੋ ਹੋਏ ਵਰਨ ਵਰਨ ਰੰਕ ਨਹੀਂ ਈਸਰ। ਬਿਮਲ ਵਾਦ ਜਾਨੀ ਜਗ ਸੋਏ ਰਹਾਉ। ਬ੍ਰਾਹਮਣ ਵੈ ਸੂਦਰ ਕਤਰੇ ਡੋਮ ਚੰਡਾਰ ਮਲੇਸ਼ ਮਨ ਸੋਏ। ਹੋਏ ਪਨੀਤ ਭਗਵੰਤ ਭਜੰਤੇ ਆਵਤਾਰ ਧਾਰੇ ਕੁਲ ਦੋਏ। ਤਨ ਸੁ ਗਾਓ ਤਨ ਸੁਠਾਓ ਤਨ ਪਨੀਤ ਕਡਮ ਸਭ ਲੋਏ। ਜਿਨ ਪਿਆ ਸਾਰਾ ਤਜਿਆ ਰਸ ਹੋਏ ਰਸ ਮਗਨ ਡਾਰੇ ਭਿਖ ਖੋਏ। ਪੰਡਤ ਸੂਰਸ਼ ਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ। ਜੈਸੇ ਪ੍ਰੇਮ ਪਾਤਰ ਜਲ ਸਮੀਪ ਪਾਨਰਵ ਦਾ ਜਨਮੇ ਜਗੋ। ਜੋ ਮੋਇ ਬੇਦਨ ਕਾਸਨ ਆਖੂ ਹਰ ਬਿਨ ਜੀਵਨ ਕੈਸੇ ਕਰਾ ਕੂਟੇ। ਜੀਵ ਤਰਸੇ ਇੱਕ ਦੰਗ ਵਸੇਰਾ ਕਰੋ ਸੰਭਾਲ ਤੁਮ ਸਿਰਜਣ ਮੇਰਾ। ਬ੍ਰਹਿਤ ਪੈਤਨ ਆਦਿਕ ਜਰਾਵੈ ਨੀਂਦ ਨਾ ਆਵੈ ਭੋਜ ਨਾ ਪਾਵੈ। ਸਖੀ ਸਹਿਲੀ ਗਰਭ ਕੈਲੀ ਪਿਓ ਕੀ ਬਾਤ ਨਾ ਸੁਣੋ ਸਹਿਲੀ। ਮੈਰੇ ਦੁਆਗਨ ਅਦ ਕਰ ਜਾਨੀ ਗਯੋ ਸੋ ਜੋਬਨ ਸਾਧਨਾ ਮਾਨੀ। ਤੂੰ ਦਾਨਾ ਸਾਈ ਸਾਹਿਬ ਮੇਰਾ ਖਿਦਮਤਗਾਰ ਬੰਦਾ ਮੈਂ ਤੇਰਾ। ਕੈਰਵ ਦਾ ਸੰਦੇਸਾ ਜਿਹੀ ਬਿਨ ਦਰਸ਼ਨ ਕਿਉ ਜੀਵੈ ਸਨੇਹੀ। ਐਸਾ ਹੀ ਯਾਰ ਕਿਉ ਪਾਇਓ ਵੋ ਮਨ ਚਾਂਚਲ ਰੇ ਪਾਈ। ਚਪਲ ਪਿਓ ਚੌਂਦਿਸਤਾ ਵੈਰਾ ਕਿਉ ਰਾਏ ਟੇ। ਮੈਂ ਮੇਰੀ ਛੂਟੈ ਨੇ ਕਬਹੂ ਮੈਂ ਮਮਤਾ ਮਤ ਵਿਦਿਓ। ਲੋ ਮੋ ਮੈਂ ਰੋ ਰਜਾਨੋ ਨਿਤ ਵਿਸ਼ਿਆ ਰਸ ਰਿਜਿਓ। ਡਮ ਕੋ ਮੋ ਮਾਇਆ ਵਸ ਕਾਪੜ ਕੂੜੋ ਬੰਦਾਇਓ। ਕਾਮਲ ਵਧ ਕੋ ਬਸ ਪਰਿਓ ਕੁਲ ਕਾਂਚਾ ਡਬਕਾਇਓ। ਛਾਪਾ ਤਿਲਕ ਛਪਾ ਨਹੀਂ ਸੋਬੈ ਜੋ ਲੋਕੇ ਸੋ ਨਹੀਂ ਗਾਇਓ। ਸੰਜਮ ਰਹਿਓ ਨਾ ਹਰ ਹੂੰ ਸਿਮਰਿਓ
ਬਿਰਥਾ ਪਰਮਿਓ ਰੂਪ ਪਰਮਾਇਓ। ਅਨਕ ਕੌਤਕ ਕਲਾ ਕਾਸ਼ੇ ਕੱਛੇ ਬਹੁਰ ਸੰਗ ਦਿਖਾਵੋ। ਮੂਰਖ ਆਪਣੇ ਆਪ ਸਮਝ ਨਹੀਂ ਔਰਨ ਕਾ ਸਮਝਾਵੋ। ਆਸ ਕਰੇ ਵੈਕੁੰਠ ਕਵਨ ਕੋ ਚਲ ਮਨ ਕਬੂ ਨਾ ਤਰਾਇਓ। ਜੋ ਲੋ ਮਨ ਵਸ ਨਹੀਂ ਹੋ ਤੋ ਲਖ ਸਭ ਜਿਠਰਾਇਓ। ਕਪਟ ਕੀ ਆਰੀ ਜੈਨੇ ਕਿਸ ਜਾ ਕਰਤਾ ਨੇ ਕਾਚਾ। ਕੈਰਵ ਦਾ ਭਜੋ ਹਰ ਮਾਦੋ ਸੇਵਕ ਹੋਵੇ ਮਨ ਸਾਚਾ। ਹਮ ਕਰਾਇਓ ਰਾਮ ਪਤਾਰ ਗਾਵੋ ਸਿਗਮਲ ਮੰਗਲਾਚਾਰ। ਤਨ ਮਨ ਰੱਤ ਕਰੇ ਆਪਣੋ ਤੋਂ ਕਾਹੂ ਪਾਏ ਪਿਆਰ। ਪ੍ਰੀਤਮ ਕੋ ਜੋ ਦਰਸ਼ਨ ਪਾਏ ਮਨ ਮੰਦਰ ਮੈਂ ਪਿਓ ਜਿਆਰ। ਹੋ ਮੋੜੇ ਤੈ ਨੌਨਿਤ ਪਾਈ ਕਿਰਪਾ ਕਿਨਹੀ ਰਾਮ ਕਰਤਾਰਾ। ਬਹੁਤ ਜਨਮ ਵਿਚਰੇ ਪੇ ਪਾਇਓ ਜਨਮ ਜਨਮ ਤੈ ਬਿਲੇਰਾ। ਕਹਿਰ ਅਵਦਾਸੋ ਕਛੂ ਨਾ ਜਾਣੂ ਚਰਨ ਕਮਲ ਮੋਏ ਤੁਮਰਾ। ਰਾਗ ਪੈਰੋ ਐਸਾ ਧਿਆਨ ਦਰੋ ਬਨਵਾਰੀ ਮਨ ਪਵਨ ਦ੍ਰਿੜ ਸੁਖ ਮਨਾਲੀ ਟੇਕ। ਸੋਈ ਜਪ ਜਪੂ ਜੋ ਬੋਰ ਨਾ ਜਪਨਾ। ਸੋਈ ਤਪ ਤਪੋ ਜੋ ਬੋਰ ਨਾ ਤਪਨਾ। ਸੋਈ ਗੁਰੂ ਕਰੂੰ ਜੋ ਬੋਰ ਨਾ ਕਰਨਾ। ਐਸੀ ਮਰੂੰ ਜੋ ਬਹੋਰ ਨਾ ਮਰਨਾ। ਉਲਟੀ ਗੰਗ ਜਮਨ ਮੇ ਲਾਵੋ ਬਿਨ ਹੀ ਜਲ ਮੰਜਨ ਹੋਵੇ ਆਵ। ਲੋਚਨ ਵਰ ਵਰ ਬਿੰਬ ਨਹਾਰੋਂ ਜੋਤ ਵਿਚਾਰ ਨਾ ਔਰ ਵਿਚਾਰ। ਪਿੰਡ ਪਰੈ ਜਿਵ ਜਿਸ ਕਰ ਜਾਤਾ ਸ਼ਬਦ ਅਤੀਤ ਅਨਾਹਦ ਰਾਤਾ। ਜਾ ਪਰ ਕਿਰਪਾ ਸੋਈ ਪਲ ਜਾਣੈ ਗੁੰਗੋ ਸਾਖਰ ਕਹਾ ਬਖਾਨੈ। ਸੁਨ ਮੰਡਲ ਮੈਂ ਤੇਰਾ ਵਾਸਾ ਤਾਤੇ ਜਾ ਮੈਂ ਰੋਂਦਾ ਸਾ। ਕੈਰ ਵਦਾਸ ਨਿਰੰਜਨ ਤਿਆਉ ਜਿਸ ਕਰ ਜਾਉ ਹੋ ਬੋਰ ਨਾ ਆਉ। ਅਵਗਤ ਨਾਥ ਨਿਰੰਜਨ ਦੇਵਾ ਮੈਂ ਕਿਹਾ ਜਾਨੂ ਤੁਮਾਰੀ ਸੇਵਾ। ਟੈਕ ਬਾਂਧੂ ਨਾ ਬੰਧਨ ਸ਼ਬ ਨਾ ਛਾਇਆ ਤੁਮ ਹੀ ਸਹਿਉ ਨਿਰੰਜਨ ਰਾਇਆ। ਚਰਨ ਪਤਾਲ ਸੀਸ ਅਸਮਾਨਾ ਸੋਟਾ ਕਰਕੇ ਸਮਟ ਸਮਾਨਾ। ਸਿਵ ਸਨ ਕਾਦ ਕੇ ਅੰਤ ਨਾ ਪਾਇਆ ਬ੍ਰਹਮਾ ਖੋਜਿਤ ਜਨਮ ਗਵਾਇਆ।
ਤੋੜੁ ਨ ਪਾਤੇ ਪੂਜੁ ਨ ਦੇਵਾਉ ਸਹਿ ਸਮਾਦ ਕਰੂੰ ਹਰ ਸੇਵਾਉ ਨਕ ਪਰ ਸੇ ਜਗ ਸੁਰ ਸਰਦਾਰਾਉ ਰੋਮਾ ਬਲੀ ਅਟਾਰੇ ਪਾਰਾਉ ਚਾਰੋਂ ਬੇਜਾ ਕੇ ਸਿਮਰਤ ਸੰਸਾਰ ਭਗਤ ਹੇਤ ਗਾਵੈ ਰਵਦਾਸਾ ਗੁਰੂ ਸਭ ਰਸ ਗੰਮੇ ਜਾਣੈ ਟੂੰਡੇ ਕੋਸ਼ਲ ਸਤਰ ਮੈ ਕਿਤੋਂ ਕੋ ਬੇਦ ਵਿਸ਼ਾਨੈ ਟੇਕ ਸਾਂਸੋ ਸਾਂ ਚੜਾਵੈ ਬੋਵਿਦ ਬੈਠੇ ਸੁਨ ਸਮਾਧੀ ਫਾਟਿਓ ਕਾਨ ਪਪੂਤਨ ਲਾਈ ਅਨਕ ਪਰਮਤ ਵੈ ਰਾਗੀ ਤੀਰਥ ਵਰਤ ਕਰੇ ਬਹੁ ਤੇਰੇ ਕਥਾ ਵਸਤ ਬਹੁ ਸਾਨੇ ਕੈਰਵ ਦਾ ਮਿਲੇ ਉਹ ਗੁਰਪੂਰੈ ਜੈ ਅੰਤਰ ਹਰ ਮਲਾਨੇ ਰਾਗਾ ਸਾਵਰੀ ਕੇਸਵੇ ਵਿਕਟ ਮਾਇਆ ਤੁਰ ਤਾਤੈ ਵਿਗਲਗਤ ਮੋਰ ਟੇਕ ਸਵਰ ਡਸਨ ਕਰਾਲੈ ਮਕ ਗ੍ਰਹਿ ਸੋ ਦਿੜ ਸੋ ਮੇਸ਼ ਨਰਕ ਮਾਖੀ ਭਗ ਪਿਆਕਲ ਲੋਭ ਕਾਲ ਨਾ ਦੇਖ ਇੰਦਰ ਆਦਿਕ ਦੁੱਖ ਧਾਰਨ ਅਸੰਖ ਆਦਿਕ ਪਾਪ ਤੋਹੇ ਭਜਾ ਦੁਰਗ ਨਾਤੇ ਅੰਤਰ ਤਾਹੇ ਤ੍ਰਾਸ ਨਾ ਤਾਪ ਪ੍ਰਤਿਗਿਆ ਪ੍ਰਤਪਾਲ ਚੌ ਜੁਗ ਭਗਤ ਪੁਰਬਨ ਕਾਮ ਆਸ ਮੋਏ ਭਰੋਸੈ ਰਵਿਦਾਸ ਜੈ ਜੈ ਰਾਮ ਤੁਜੈ ਚਰਨ ਅਰ ਬੈਂਦ ਪਵਨ ਮਨ ਪਾਨ ਕਰਤ ਪਾਇਓ ਪਾਇਓ ਰਮਈਆ ਤਨ ਟੇਕ ਸੰਪਦ ਵਿਪਤ ਪਟਲ ਮਾਇਆ ਤਨ ਤਾਂ ਮੈਂ ਮਗਰ ਨਾ ਹੋ ਤੇਰੋ ਜਨ ਕਹਾਂ ਪਿਓ ਜੈ ਗਤਨ ਛਿਨ ਛਿਨ ਪ੍ਰੇਮ ਜਾਈ ਤੋ ਡਰ ਪੈ ਤੇਰੋ ਨਿਜ ਜਨ ਪ੍ਰੇਮ ਰਾਜ ਲੈ ਰਾਖੋ ਹਿਰਦੇ ਤਲ ਕਹਿ ਰਵਦਾ ਛੁਟਬੋ ਕਵਨ ਪਰ ਦੇਹੋ ਕਲਾਲੀ ਏਕ ਪਿਆਲਾ ਐਸਾ ਅਵਧੂ ਹੋਈ ਮਤਵਾਲਾ ਟੇਕ ਕਹੇ ਕਲਾਲੀ ਪਿਆਲਾ ਤਿਉਂ ਪੀਵਣ ਹਾਰੇ ਕਾ ਸਿਰ ਲੈ ਏਰੀ ਕਲਾਲੀ ਤੈਂ ਕਿਆ ਕੀਆ ਸਿਰ ਕੈ ਸਾਟੇ ਪਿਆਲਾ ਦੀਆ ਸਿਰ ਕੈ ਸਾਟੇ ਮਹਿੰਗਾ ਪਾਰੀ ਪੀਵੇਗਾ ਆਪਣਾ ਸਿਰ ਡਾਰੀ ਚੰਦ ਸੂਰ ਦਉ ਸਨਮੁਖ ਹੋਈ ਪੀਵੇ ਪਿਆਲਾ ਮਰੇ ਨਾ ਕੋਈ ਸਹਿ ਸੁਨ ਮੈਂ ਪਾਠੀ ਸਰਵੈ ਪੀਵੇ ਰਵਿਦਾਸ ਗੁਰਮੁਖ ਦਰਵੈ ਐਸੀ ਮੇਰੀ ਜਾਤ ਵਖਿਆਤ ਚ ਮਾਰਗ ਹਿਰਦੇ ਹਿਰਦੇ ਰਾਮ ਗੋਬਿੰਦ ਗੁਣ ਸਾਰ ਟੇਕ ਸੁਰ ਸਰ ਜਾਲੀਆ ਕਰਤ ਵਾਰਨੀ ਰੇ ਜੈਸੇ ਸੰਜਾਨੇ ਕਰਤ ਪਾਨ ਗਾਓ
ਸੁਰਾ ਪਵਿੱਤਰ ਨਿਤ ਗੰਗ ਚਲ ਮਾਨੀਐ ਸੁਰ ਸਰ ਮਿਲਤ ਨੈ ਹੋ ਧਿਆਨ ਤਰ ਤਰ ਵਿਤਰ ਕਰ ਮਾਨੀਐ ਜੈਸੇ ਕਾਗਰਾ ਕਰਤੀ ਵਿਚਾਰ ਭਾਗਵਤ ਭਗਵੰਤ ਜਬ ਉਪਰੈ ਲਿਖੀਐ ਤਾ ਪੂਜੀਐ ਕਰ ਨਮਸਕਾਰ ਅਨੇਕ ਕਦਮ ਜਬ ਨਾਮ ਸੁਨੁਦਰੈ ਪਤਿਤ ਪਾਵਨ ਪੈ ਪਰਸਾਰ ਭਨਤ ਰਵਦਾਰ ਕਾਰ ਗੁਣ ਗਾਵੰਤ ਸੰਤ ਸਾਧੂ ਪੈ ਸਹਿਜ ਪਾਰ ਸਤਿਗੁਰ ਹਮ ਲਖਾਈ ਬਾੜ ਜਨ ਪਾਚਲੇ ਪਾਪ ਨਿਸਾਨਾਏ ਮਿਟ ਗੋ ਸਭ ਸੰਤਾਪ ਟੇਕ ਵਾਹਰ ਕੋ ਜਿਤ ਜਨਮ ਗਵਾਏ ਉਨਮਨ ਧਿਆਨ ਰਹੇ ਕਟਿਆ ਸ਼ਬਦ ਅਨਾਦ ਵਾਜਿਤ ਗਟ ਮੈਂ ਅਗਮ ਗਿਆਨ ਪੋ ਗੁਰ ਪ੍ਰਤਾਪ ਤੰਦਾ ਰਹੁ ਮੈਂ ਰਹੁ ਮਗਨਤ ਗੁਣ ਨਮਿਜ ਕੋ ਚਾਪ ਕੈਰਵ ਦਾ ਗੁਰ ਆਦਿ ਕਾਵਾ ਤ੍ਰਿਸ਼ਾ ਬੁਝ ਮਿਟ ਮਨ ਸੰਤਾਪ ਜੋ ਤੁਮ ਤੋਰੋ ਰਾਮ ਮੈਂ ਨਹੀਂ ਤੋਰੂ ਤੁਮ ਸੋ ਤੋਰ ਕਵਨ ਸਿਓ ਜੋ ਰੂੰ ਟੇਕ ਤੀਰਥ ਵਰਤ ਨਾ ਕਰੂੰ ਵੰਦੇ ਸਾਹ ਤੁਮਰੇ ਚਰਨ ਕਾ ਮਲਕਾ ਪਰੋਸਾ ਜਹ ਜਹ ਜਾਊਂ ਤੁਮਾਰੀ ਪੂਜਾ ਤੁਮ ਸਾ ਦੇਵ ਵਰਨੈ ਪੂਜਾ ਮੈਂ ਆਪਣੋ ਮਨ ਹਰ ਸੋ ਜੋਰਿਓ ਹਰ ਸੋ ਜੋਰ ਸਭਨ ਸੇ ਤੋਰਿਓ ਸਭ ਪਰ ਹਰ ਤੁਮਾਰੀ ਆਸਾ ਮਨ ਕ੍ਰਮ ਬਚਨ ਕਹਿ ਰਵਦਾਸਾ ਅਬ ਕੈਸੇ ਛੂਟੈ ਨਾਮ ਰਟ ਲਾਗੀ ਟੇਕ ਪ੍ਰਭੂ ਜੀ ਤੁਮ ਚੰਦਨ ਹਮ ਪਾਨੀ ਜਾ ਕੀ ਅੰਗ ਅੰਗ ਵਾਸਮਾਨੀ ਪ੍ਰਭੂ ਜੀ ਤੁਮ ਗਨ ਬਨ ਹਮੋਰਾ ਜੈਸੇ ਚਤਵਤ ਚੰਦ ਚਕੋਰਾ ਪ੍ਰਭੂ ਜੀ ਤੁਮ ਦੀਪਕ ਹਮ ਬਾਤੀ ਜਾ ਕੀ ਜੋ ਬਰੈ ਦਿਨ ਰਾਤੀ ਪ੍ਰਭੂ ਜੀ ਤੁਮ ਮੋਤੀ ਹਮ ਦਾਗਾ ਜੈਸੇ ਸੋਨਗ ਮਿਲਤ ਸੁਹਾਗਾ ਪ੍ਰਭੂ ਜੀ ਤੁਮ ਸਵਾਮੀ ਹਮ ਦਾਸਾ ਐਸੀ ਭਗਤ ਕਰੈ ਰਵਦਾਸਾ ਮਾਧੋ ਮੋਹੇ ਇਕ ਸਹਾਰੋ ਤੋਰਾ ਤੁਮ ਹੈ ਮਾਤ ਪਿਤਾ ਪ੍ਰਭ ਮੇਰੋ ਹੋ ਮੁਸ਼ਕੀਨੀਅਤ ਪੂਰਾ ਤੁਮ ਜੋ ਤਜੋ ਕਵਨ ਮੋਇ ਰਾਖੇ ਸਹਿ ਕੌਨ ਹੋਰਾ ਬਾ ਡੰਬਰੋ ਕਬੂ ਨਾ ਜਾਣੋ ਤੁਮ ਚਰਣ ਚਿਤ ਮੋਰਾ ਔਗਨ ਸੌਗਨ ਦੋ ਸਮ ਕਰਾਨਿਓ ਚੌਦਿਸ ਦਰਸ਼ਨ ਤੋਰਾ
ਪਾਰਸ ਮਨ ਮੋਹਿ ਰਤਨ ਬਾਵੈ ਜਗ ਜੰਜਾਰ ਨਾਥੁਰਾ ਕਹਿ ਰਵਦਾਸ ਤਜ ਸਭ ਤ੍ਰਿਸ਼ਨਾ ਇਕ ਰਾਮ ਚਰਨ ਚਿਤ ਮੋਰਾ ਰਾਗ ਟੋਡੀ ਪਾਵਨ ਜਸ ਮਾਧੋ ਤੋਰਾ ਤੁਮ ਦਾਰਨ ਗਮੋਚਨ ਮੋਰਾ ਟੈਕ ਕੀਰਾ ਤੇਰੀ ਪਾਪਿਨਾ ਸਹਿ ਲੋਭੈ ਜਿਉ ਗਾਵੈ ਜੋ ਹਮ ਪਾਪ ਕਰਤ ਨੇ ਭੂਦਰਾ ਤੋ ਤੂੰ ਕਹਾ ਨਿਸਾਵੈ ਜਬ ਲਗ ਅੰਗ ਪੰਗ ਨੇ ਪਰਸੈ ਤੋ ਜਲ ਕਹਾ ਅਖਾਲੈ ਮਨ ਮਲਿਨ ਵਿਛਿਆ ਰਸ ਲੰਪਟ ਤੋ ਹਰ ਨਾਮ ਸੰਭਾਲੈ ਜੋ ਹਮ ਬਿਮਲ ਹਿਰਦੇ ਚਿਤ ਅੰਤਰਾ ਦੋਸ ਕੌਨ ਪਰਤਰ ਹੋ ਕੈਰਵ ਦਾਸ ਪ੍ਰਭੂ ਤੁਮ ਦਿਆਲ ਹੋ ਅਵੰਦ ਮੁਕਤ ਕਾ ਕਰ ਹੋ ਜੋ ਹਮ ਬਿਮਲ ਹਿਰਦੇ ਚਿਤ ਅੰਤਰਾ ਦੋਸ ਕੌਨ ਪਰਤਰ ਹੋ ਕੈਰਵ ਦਾ ਪ੍ਰਭੂ ਤੁਮ ਦਿਆਲ ਹੋ ਅਬੰਦ ਮੁਕਤ ਕਾ ਕਰਾਉ ਪੈਂਤੀ ਅਖਰੀ ਊੜਾ ਉਸਤਤ ਕਰੋ ਇੱਕ ਓਂਕਾਰਾ ਤੀਨ ਲੋਕ ਜਨ ਕੀਆ ਪਸਾਰਾ ਐੜਾ ਲੱਖ ਕੋ ਲਿਖ ਜੋ ਪਾਈ ਦੇਹੇ ਟੰਡੋਰਾ ਸੰਤ ਸਪਾਈ ਹੇੜੀ ਈਸ਼ਵਰ ਕਾਇਆ ਘਟ ਮੇ ਆਕਾਸ਼ ਰਮਿਓ ਜੈਸੇ ਸਭ ਮਟ ਮੇ ਸਸਾ ਸੀਸ ਮੈਲ ਮੈਂ ਸਵਾਮੀ ਦਰਸੈ ਜਹਾਂ ਪ੍ਰੇਮ ਮੀਰਸ ਵਰਸੈ ਹਾਹ ਹਰ ਕਾ ਸਿਮਰਨ ਕੀਜੈ ਕੈਰ ਵਿਧਾ ਮੀਰਸ ਪੀਜੈ ਕੱਕਾ ਕਾਇਆ ਕੋਟ ਮੇ ਰਮ ਰਿਓ ਪਿਆਰਾ ਸੀਸ ਮੈਲ ਮੇ ਦੇ ਦੀਦਾਰਾ ਕੱਕਾ ਖਿਆਲ ਸੇ ਕਰੋ ਵਿਚਾਰਾ ਸਰਬ ਵਿਆਪੀ ਸਭ ਸੇ ਨਿਆਰਾ ਗੱਗਾ ਗੋਬਿੰਦ ਸੇ ਗਿਆਨੀ ਨਾ ਕੁਛ ਭੁਲੈ ਨਾ ਕੁਛ ਜਾਣੈ ਗੱਗਾ ਕਾਨੇ ਅਰਣ ਸਹਿ ਚੋਟਾ ਸਤਿਗੁਰੂ ਸ਼ਬਦ ਘੜਿਆ ਹੈ ਅਨੂਠਾ ਅੰਗਾਂਤਾ ਸੁਆਈ ਸਾਰ ਰਹਿ ਰਵਦਾ ਬਾਤ ਵਿਚਾਰ ਚਿੱਚਾ ਚਮਕਾ ਚੋਲਾ ਪਾਈ ਨਾਮ ਬਿਨਾ ਕਿਛ ਕਾਮ ਨਾ ਆਈ ਚਿੱਛਾ ਚਿੰਨ ਮੈਂ ਵਿਆਮ ਮੋਲਾ ਅਮੀ ਸਰੋਵਰ ਦਿਆ ਚਕੋਲਾ ਜਿਜਾ ਜੀਵੈ ਜਿਨੇ ਊ ਜਾਤ ਕਾਉ ਦਇਆ ਕੀ ਤੋਤੀ ਤਿਲਕ ਸਤੇ ਕਾਉ ਜਿਜਾ ਚਿਲ ਮਿਲ ਜੋ ਜਗਾਈ
ਲੱਖ ਪੁਰਸ਼ਤਾ ਪਹੁੰਚਿਆ ਆਣ ਸੋਈ ਤਿਹਾਨੀ ਦਾਰਵ ਦਾ ਕਹਿ ਬ੍ਰਹਮ ਗਿਆਨ ਟੈਂਕਾ ਟੈਂਕਾ ਟੀਰਕਾ ਇਕ ਰੱਖੋ ਏਕ ਬਿਨਾ ਦੂਜਾ ਮਤ ਆਖੋ ਠੱਠਾ ਠਾਕਰ ਸ਼ੀਲਾ ਤਰਕੈ ਪਾਈ ਪੰਡਤ ਬੈਠੇ ਮਨ ਮੁਰਜਾਇ ਡੱਡਾ ਡਰਨ ਅਰ ਸੰਗ ਪ੍ਰੀਤਾ ਭਗਜਨ ਬੈਠੇ ਮਨ ਕੋ ਜੀਤ ਡੱਡਾ ਟਾਦਿਨੀ ਬੁਰਜੀ ਪਾਪਨ ਸਿਮਰਨ ਕੀਨਾ ਜਪਾ ਜਪਨਾ ਨਾਣਾ ਨਮਕੀ ਲਾਈ ਡੋਰੇ ਕਹਿ ਰਵਦਾਉ ਲੱਗੀ ਲੈ ਬਮੋਰੀ ਤੱਤਾ ਤੈਰਗੁਣ ਮਾਇਆ ਰਚਦੀ ਭਾਈ ਰਿਸ਼ੇ ਮੁੰਨ ਲੈਨੇ ਪਰਮਾਈ ਤੱਤਾ ਸਥਿਰ ਨਹੀਂ ਜੇ ਸੰਸਾਰਾ ਰਾਵ ਰੰਗ ਸਭ ਕਾਲ ਨਗਾਰਾ ਦਾਦਾ ਦੋ ਇੱਕ ਦਿਨ ਜਾ ਮੰਦਰ ਸਾਰਾ ਪੇਠਾੜ ਛੋੜ ਲੱਦ ਜਾਏ ਬੰਜਾਰਾ ਦਾਦਾ ਤਨ ਜਨ ਧਿਆਨ ਲਗਾਇਓ ਕਾਲ ਪਾਂਸ ਕੇ ਬੀਚ ਨਾਇਓ ਨੰਨਾ ਨਾਮ ਕੀ ਨਾਵ ਬਣਾਈ ਕਹਿ ਰਵਦਾਸ ਚੜੋਰੇ ਪਾਈ ਪੱਪਾ ਪਾਰ ਬ੍ਰਹਮ ਪਰਮੇਸ਼ਵਰ ਸਵਾਮੀ ਸਭ ਘਟ ਘਟ ਕੇ ਅੰਤਰ ਜਾਮੀ ਫੱਫਾ ਫਿਕਰ ਕਰ ਛੋੜ ਜਗ ਸੰਸਾ ਜਾਮਿਲ ਬੈਠੇ ਅਵਨਾਸੀ ਪਾਸਾ ਬਾਬਾ ਬ੍ਰਹਮ ਸੋ ਬ੍ਰਹਮ ਕਾ ਬੇਤਾ ਗਗਨ ਮੰਡਲ ਮੇ ਰਾਖੋ ਚੇਤਾ ਬਾਬਾ ਪਰ ਮਿਟੇ ਜੋ ਪੰਚਮ ਸੀ ਜੈ ਜੈ ਤਰਵੈਣੀ ਮੰਜਨ ਕੀ ਜੈ ਮਮਾ ਮਨ ਕੋ ਗਗਨ ਸਮਾਓ ਕਹਿ ਰਵਦਾਸ ਪਰਮ ਪਦ ਪਾਓ ਯਈਆ ਯਾਓ ਕਰੋ ਵਾਕੇ ਗੁਣ ਗਾਓ ਪਾਰ ਬ੍ਰਹਮ ਕੇ ਦਰਸ਼ਨ ਪਾਓ ਰਾਰਾ ਰਾਮ ਰਮੇਸ਼ੋ ਰਾਮ ਪਿਆਰਾ ਫਿਰ ਨਾ ਦੇਖਿਆ ਜਮ ਕਾ ਦੁਆਰਾ ਲੱਲਾ ਲਿਵ ਲਗਾ ਲੈ ਪਾਈ ਜਮ ਕਾ ਤਰਾ ਨਿਕਟ ਨਾਇਆ ਵਾਵਾ ਵਿਧੀਵਦ ਸਿਮਰਨ ਕੀ ਜੈ ਸੋਹੰਗ ਨਾਮ ਅਮੀਰਾ ਸੁਪੀ ਜੈ ਰਾੜਾ ਰਾੜ ਮਿਟ ਜਬ ਹੂਆ ਨਵੇੜਾ ਕਹਿ ਰਵਦਾ ਕਿ ਅਮਰ ਕਰ ਡੇਰਾ ਸੋਹੰਗ ਸ਼ਬਦ ਮਨ ਕੀਆ ਵਸੇਰਾ ਮੇਟ ਦਿਆ
84 ਕਾ ਫੇਰਾ ਓਂਕਾਰ ਬਾਬਰ ਕਾ 35ਵੇਂ ਜਪਿਓ ਹੈ ਸਾਰਾ ਸਰਵ ਦੇਵ ਸੰਤਨ ਕੋ ਕਰੇ ਹੈ ਨਮਸ਼ਕਾਰ 35 ਮਾਤਰਾ ਪ੍ਰੇਮ ਸੇ ਸਿਮਰੇ ਹੈ ਨਿਜ ਦਾਸ ਜੈਨ ਸਿਮਰਿਓ ਸੋ ਮੁਕਤ ਹੈ ਕਹੇ ਸਦ ਰਵਦਾਸ ਓਂਕਾਰ 35 ਮਾਤਰਾ ਪ੍ਰੇਮ ਸੇ ਨਿਸਵਾ ਸਿਰ ਕਰ ਜਾਪ ਰਵਦਾ ਕੈ ਜੋ ਸਿਮਰ ਤੇ ਮਿਟ ਗਏ ਤਿੰਨੋ ਤਾ ਓਂਕਾਰ 35 ਮਾਤਰਾ ਪ੍ਰੇਮ ਸੇ ਸਿਮਰਨ ਕੀਓ ਮਨ ਵੈਰਾ ਰਵਦਾਸ ਕਹੇ ਜੋ ਸਿਮਰ ਤੇ ਤਿੰਨ ਕੈ ਪੂਰਨ ਭਾ 35 ਮਾਤਰਾ ਪ੍ਰੇਮ ਸੇ ਸਿਮਰ ਤੇਰਾ ਪ੍ਰਕਾਸ਼ ਰਵਦਾਸ ਕਹੇ ਜੋ ਸਿਮਰ ਤੇ ਮਿਟ ਗਏ ਜਮ ਕੇ ਤਰਾ ਰਵਦਾਸ ਸਿਮਰਤ ਰਮ ਤੇ ਰਾਮ ਮੇ ਸਤ ਸ਼ਬਦ ਪ੍ਰਤੀਤ ਅਮਰ ਲੋਕ ਜਾਏ ਵਸਿਓ ਕਾਲ ਕਸ਼ਟ ਕੋ ਜੀਤਾ ਓਂਕਾਰ ਸਭ ਸਲੋਕੀ ਮਾਤਰਾ ਸਤ ਕੀਓ ਜਗਦੀਸ਼ ਅਮਰ ਲੋਕ ਵਾਸਾ ਕੀਆ ਕਾਲ ਨਿਵਾ ਵੈ ਸੀਸ ਓਂਕਾਰ ਸਭ ਸਲੋਕੀ ਮਾਤਰਾ ਸਤ ਕੀਓ ਜਗਦੀਸ਼ ਅਮਰ ਲੋਕ ਵਾਸਾ ਕੀਆ ਕਾਲ ਨਿਵਾ ਵੈ ਸੀਸ ਹਰ ਸੋ ਹੀਰਾ ਛੱਡ ਕੈ ਕਰਹਿ ਆਨ ਕੀ ਆਸ ਤੀ ਨਰ ਦੂਜਕ ਜਾਏਗੇ
ਸਤ ਪਾਖੇ ਰਵਦਾਸ ਪ੍ਰੇਮ ਪੰਥ ਕੀ ਪਾਲਕੀ ਰਵਦਾਸ ਬੈਠਿਓ ਆਏ ਸਾਚੇ ਸੁਆਮੀ ਮਿਲਣ ਕੋ ਆਨੰਦ ਕਿਹੋ ਨਾ ਜਾਏ ਰਵਦਾਸ ਜਿਹੇ ਗ੍ਰੰਥ ਹੈ ਪੜੇ ਸੁਣੇ ਮਨ ਲਾਏ ਸਭ ਹੀ ਪਦਾਰਥ ਮਿਲੇਂਗੇ ਇਸ ਸੈ ਸਭ ਵਰ ਪਾ ਸਭ ਹੀ ਪਦਾਰਥ ਮਿਲੇਂਗੇ ਇਸ ਸੈ ਸਭ ਵਰ ਪਾ ਜਪੋ ਜੀ ਸਤਨਾ ਸਤਨਾ ਸਤਨਾਮ ਜੀਓ ਜੈ ਗੁਰਦੇਵ ਧੰਨ ਗੁਰਦੇਵ ਸਤਨਾਮ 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 ਜੀਓ ਸੋ ਸਰਬੱਤ ਸੰਗਤਾਂ ਨੇ ਸਤੁਰਾਂ ਦੀ ਰਾਗ ਤਨਾਸਰੀ ਆਰਤੀ ਸਰਵਣ ਕਰੀਏ ਜੀ ਨਾਮ ਤੇਰੋ ਆਰਤੀ ਮਜਨ ਮੋਰਾਰੇ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰ ਨਾਮ ਤੇਰੋ ਆਰਤੀ ਮਜਨ ਮੋਰਾਰੇ ਹਰ ਕੇ ਨਾਮ ਬਿਨ ਝੂਠੇ ਸਗਲ ਨਾਮ ਤੇਰੋ ਆਸਨੋ ਨਾਮ ਤੇਰੋ ਰਸਾ ਨਾਮ ਤੇਰਾ ਕੇਸਰੋ ਲੇ ਸ਼ਟਕਾਰੇ ਹਰ ਕੇ ਨਾਮ ਬਨੋ ਚੂ ਸਗਲ ਪਸਾ ਨਾਮ ਤੇਰਾ ਅੰਬਲਾ ਨਾਮ ਤੇਰੋ ਚੰਦਮੋ ਕਸ ਜਪੇ ਨਾਮ ਲੇ ਤੁਝ ਹੈ ਕੋ ਚਾਰੇ ਹਰ ਕੇ ਨਾਮ ਬਨੋ ਝੂਠ ਸਗ ਨਾਮ ਤੇਰਾ ਦੀਵਾ ਨਾਮ ਤੇਰੋ ਵਾਤੀ ਨਾਮ ਤੇਰੋ ਤੇਲ ਲੇ ਮਾਹੇ ਪਸਾਰੇ ਹਰ ਕੇ ਨਾਮ ਬਿਨ ਝੂਠੇ ਨਾਮ ਤੇਰੇ ਕੀ ਜੋਤ ਲਗਾਈ ਪਇਓ ਉਜੇ
ਪਵਨ ਸਗਲਾਰੇ ਹਰ ਕੇ ਨਾਮ ਬਿਨ ਝੂਠੇ ਸਗ ਨਾਮ ਤੇਰੋ ਆਰਤੀ ਮਜਨ ਮੋਰਾਰੇ ਹਰ ਕੇ ਨਾਮ ਬਿਨ ਝੂਠੇ ਸਗ ਨਾਮ ਤੇਰੋ ਤਾਗਾ ਨਾਮ ਫੂਲ ਮਾਲਾ ਪਾਰੇ ਅਠਾਰੇ ਸਗਲ ਜੋਟਾਰੇ ਹਰ ਕੇ ਨਾਮ ਬਿਨ ਝੂਠੇ ਸਗ ਤੇਰੋ ਕੀਆ ਤੁਝੈ ਕਿਆਰ ਤੇਰੋ ਕੀਆ ਤੁਝੈ ਕਿਆਰ ਨਾਮ ਤੇਰਾ ਤੂੰ ਹੀ ਚਵਰ ਡੋਲਾਰੇ ਹਰ ਕੇ ਨਾਮ ਬਿਨ ਝੂਠੇ ਸਗ ਦਸ ਅੱਠ ਅੱਠ ਸੱਠ ਚਾਰੇ ਇਹ ਵਰਤਣ ਹੈ ਸਗਲ ਸੰਸਾਰੇ ਹਰ ਕੇ ਨਾਮ ਬਿਨ ਝੂਠੇ ਸਗਲ ਪਸ ਕਹਿਰਾਵ ਦਾਸ ਨਾਮ ਤੇਰੋ ਆ ਕਹਿਰਾਵ ਦਾਸ ਨਾਮ ਤੇਰੋ ਸਤ ਨਾਮ ਹੈ ਹਰ ਭੋਗ ਤੁਹਾ ਹਰ ਕੇ ਨਾਮ ਸਗਲ ਪਸਾਰੇ ਹਰ ਕੇ ਨਾਮ ਬਿਨ ਝੂਠੇ ਨਾਮ ਤੇਰੋ ਆਰਤੀ ਮਜਨ ਮੋਰਾਰੇ ਹਰ ਕੇ ਨਾਮ ਬਿਨ ਝੂਠ ਸਗਲ ਪਸਾਰੇ ਹਰ ਕੇ ਨਾਮ ਬਿਨ ਝੂਠ ਸਗਲ ਪਸਾਰ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ ਜੈ ਗੁਰਦੇਵ ਧੰਨ ਗੁਰਦੇਵ ਸਤਨਾਮ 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 ਜੀ ਸੋ ਸਰਬੱਤ ਸੰਗਤਾਂ ਨੇ ਅਰਦਾਸ ਬਰਾਂਤੀ ਵਿੱਚ ਖੜੇ ਹੋ ਜਾਣਾ ਹੈ ਜੀ ਜੈ ਗੁਰਦੇਵ ਧੰਨ ਗੁਰਦੇਵ ਸੋ ਹੀਰਾ ਛਾੜ ਕੇ ਕਰਹਿ ਆਨ ਕੀ ਆਸ ਤੇ ਨਰ ਦੋਜਕ ਜਾਹੇਂਗੇ ਸਤ ਪਾਖੈ ਰਵਦਾਸ ਜਪੋ ਜੀ ਸਤਨਾਮ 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 ਜੀਓ ਸ੍ਰੀ ਰਾਗ ਤੋਹੀ ਮੋਹੀ ਮੋਹੀ ਤੋ ਯੰਤਰ ਕੈਸਾ ਕਨਕ ਕਟਕ ਜਲ ਤਰੰਗ ਜੈਸਾ ਜੋ ਪੈ ਹਮਨਾ ਪਾਪ ਕਰੰਤਾ ਹੈ ਅਨੰਤਾ ਪਤਤ ਪਾਵਨ ਨਾਮ ਕੈਸੇ ਹੁੰਤਾ ਰਹਾਓ
ਤੁਮ ਜੋ ਨਾਇਕ ਆਸ਼ੋ ਹੰਤਰ ਜਾਮੀ ਪ੍ਰਭ ਤੇ ਜਨ ਜਾਨੀ ਜੈ ਜਨ ਤੇ ਸੁਆਮੀ ਸਰੀਰ ਅਰਾਧ ਮੋਕੋ ਵਿਚਾਰ ਦੇਹੋ ਰਵਿਦਾਸ ਸਮਦਲ ਸਮਝਾਵੈ ਕੋ ਜਪੋ ਜੀ ਸਤਨਾਮ ਸਤਨਾਮ ਹਰ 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 ਹਰੇ ਹਰ ਸਿਮਰਤ ਜਨ ਗੈ ਨਿਸਤਰ ਤਰੈ ਰਹਾਓ ਹਰ ਕੇ ਨਾਮ ਕਬੀਰ ਉਜਾਗਰ ਜਨਮ ਜਨਮ ਕੇ ਕਾਟੇ ਕਾਗਰ ਨਿਮਤ ਨਾਮ ਦਿਓ ਦੂਤ ਭੀ ਆਇਆ ਤੋ ਜਗ ਜਨਮ ਸੰਕਟ ਨਹੀਂ ਆਇਆ ਜਨ ਰਵਿਦਾਸ ਰਾਮ ਰੰਗ ਰਾਤਾ ਇਹੋ ਗੁਰ ਪ੍ਰਸਾਦ ਨਰਕ ਨਹੀਂ ਜਾਤਾ ਜਪੋ ਜੀ ਸਤਨਾਮ ਸਤਨਾਮ ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮ ਤਿਹਨ ਬਸ ਜਾਕੈ ਚਾਰ ਪਦਾਰਥ ਅਸ਼ਟ ਦਸਾ ਸਿਧ ਨਵਨਿਧ ਕਰਤਲ ਤਾਕੈ ਹਰ ਹਰ ਹਰਨਾ ਜਪੇ ਰਸਨਾ ਅਵਰ ਸਭ ਤਿਆਗ ਬਚਨ ਰਚਨਾ ਰਹਾਓ ਨਾਨਾ ਖਿਆਨ ਪ੍ਰਾਨ ਵੇਦ ਵਿੱਚ ਚੌਥੇ ਸਖਰ ਮਾਹੇ ਬਿਆਸ ਵਿਚਾਰ ਕਹੋ ਪਰਮਾਰਥ ਰਾਮ ਨਾਮ ਸਰਨਾ ਹੈ ਸਹਿ ਸਮਾਧ ਉਪਾਧ ਰਹਿਤ ਪੁਨ ਵਡੇ ਭਾਗ ਲਿਵ ਲਾਗੇ ਕਹਿ ਰਵਿਦਾਸ ਪ੍ਰਗਾਸ ਹਿਰਦੈ ਤਰ ਜਨਮ ਮਰਨ ਪਹਿ ਭਾਗੀ ਜਪੋ ਜੀ ਸਤਨਾਮ ਸਤਨਾਮ ਐਸੀ ਲਾਲ ਤੁਜਵਿਨ ਕੌਣ ਕਰੈ ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਸ਼ਤਰ ਤਰੈ ਰਹਾਓ ਜਾਕੀ ਸੋ ਜਗਤ ਕੋ ਲਾਗੈ ਤਾਂ ਪਰ ਤੂੰ ਠਹਿਰੈ ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ ਨਾਮ ਦੇਵ ਕਬੀਰ ਤਲੋਚਨ ਸਦਨਾ ਸੈਨ ਤਰੈ ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭੈ ਸਰੈ ਜਪੋ ਜੀ ਸਤਨਾਮ ਸਤਨਾਮ ਦਰ ਦਿਖ ਸਭ ਕੋ ਹਸੇ ਐਸੀ ਦਸਾ ਹਮਾਰੀ ਅਸ਼ਟ ਦਸਾ ਸਿੱਧ ਕਰਤਲ ਹੈ ਸਭ ਕਿਰਪਾ ਤੁਮਹਾਰੀ ਤੋ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ ਸਗਲ ਜੀ ਸ਼ਰਨਾਗਤੀ ਪ੍ਰਭ ਪੂਰਨ ਕਾਮ ਰਹਾਉ ਜੋ ਤੇਰੀ ਸ਼ਰਨਾਗਤਾ ਤਿੰਨ ਨਾਹੀ ਪਹਾਰ ਊਚ ਨੀਚ ਤੁਮ ਤੈ ਤਰੈ ਆਲ ਸੰਸਾਰ ਕਹਿ ਰਵਿਦਾਸ ਅਕਥ ਕਥਾ ਬਹੁ ਕੈ ਕਰੀ ਜੈ ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀ ਜੈ ਜਪੋ ਜੀ ਸਤਨਾਮ ਸਤਨਾਮ ਤਨ ਤਨ ਜਗਤ ਗੁਰੂ ਸਤਿਗੁਰੂ ਰਵਿਦਾਸ ਪਾਤਸ਼ਾਹ ਜੀਓ ਮਹਾਰਿਸ਼ੀ ਭਗਵਾਨ ਵਾਲਮੀਕਿ ਜੀ ਮਹਾਰਾਜ ਸਤਿਗੁਰੂ ਨਾਮਦੇਵ ਜੀ ਮਹਾਰਾਜ ਸਤਿਗੁਰੂ ਕਬੀਰ ਜੀ ਮਹਾਰਾਜ ਸਤਿਗੁਰੂ ਸਦਨਾ ਜੀ ਮਹਾਰਾਜ ਸਤਿਗੁਰੂ ਸੈਨ ਜੀ ਮਹਾਰਾਜ ਸਤਿਗੁਰੂ ਤਲੋਚਨ ਜੀ ਮਹਾਰਾਜ ਸਤਿਗੁਰੂ ਬਾਬਾ ਫਰੀਦ ਜੀ ਮਹਾਰਾਜ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਸੰਤ ਭੀਲਣੀ ਜੀ ਮਹਾਰਾਜ ਸੰਤ ਰੰਕਾ ਜੀ ਮਹਾਰਾਜ ਸੰਤ ਬੰਕਾ ਜੀ ਮਹਾਰਾਜ ਸੰਤ ਮੀਰਾ ਬਾਈ ਜੀ ਮਹਾਰਾਜ ਸਮੂਹ ਗੁਰਪੁਰਸ਼ੋਂ ਕੇ ਪਾਵਨ ਚਰਨੋਂ ਕਮਲੋਂ ਸੇਵਾ ਸਿਮਰਨ ਨੇਕ ਮਾਈ ਦਾ ਧਿਆਨਤਰ ਸਾਧ ਜਪੋ ਜੀ ਸਤਨਾਮ ਸਤਨਾਮ ਜਗਤ ਗੁਰੂ ਸਤਿਗੁਰੂ ਰਵਿਦਾਸ ਪਾਤਸ਼ਾਹ ਦੇ ਜਨਮ ਸਥਾਨ ਮੰਦਿਰ ਸ੍ਰੀ ਗੋਵਰਧਨਪੁਰ ਵਾਰਾਣਸੀ ਬੇਗਮਪੁਰਾ ਹਰਿਦੁਆਰ ਡੇਰਾ ਸੱਚਖੰਡ ਬੱਲਾਂ ਸਮੂਹ ਗੁਰੂ ਧਾਮੋ ਗੁਰੂ ਕੇ ਨਿਸ਼ਾਨੋ ਕਾ ਧਿਆਨਤਰ ਸਾਧ ਜਪੋ ਜੀ ਸਤਨਾਮ ਸਤਨਾਮ ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ ਸਤਿਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ ਸਤਿਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ ਗੁਰਗੱਦੀ ਤੇ ਵਿਰਾਜਮਾਨ ਹਜ਼ੂਰ ਮਹਾਰਾਜ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਏਵਮ ਰਵਿਦਾਸੀਆ ਕੌਮ ਦੇ ਮਹਾਨ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ ਸਮੂਹ ਸੰਤੋ ਮਹਾਂਪੁਰਸ਼ੋਂ ਕੇ ਪਾਵਨ ਚਰਨੋਂ ਕਮਲੋਂ ਸੇਵਾ ਸਿਮਰਨ ਨਿਕ ਮਾਈ ਦਾ ਧਿਆਨਤਰ ਸਾਧ ਜਪੋ ਜੀ ਸਤਨਾਮ ਸਤਨਾਮ ਹਮ ਸਰ ਦੀਨ ਦਇਆਲ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੈ ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ ਹਉ ਬਲ ਬਲ ਜਾਉ ਰਮਿਆ ਕਾਰਨੇ ਕਾਰਨ ਕਵਨ ਅਬੋਲ ਰਹਾਉ ਬਹੁਤ ਜਨਮ ਵਿਛੁਰੇ ਥੇ ਮਾਦ ਹੋ ਇਹੋ ਜਨਮ ਤੁਮਹਾਰੇ ਲੇਖੇ
ਕਹਿ ਰਵਿਦਾਸ ਆਸ ਲਗ ਜੀਵਾਉ ਚਿਰ ਭਇਓ ਦਰਸ਼ਨ ਦੇਖੇ ਜਪੋ ਜੀ ਸਤਨਾਮ ਸਤਨਾਮ ਤਨ ਤਨ ਜਗਤ ਗੁਰੂ ਸਤਿਗੁਰੂ ਰਵਿਦਾਸ ਪਾਤਸ਼ਾਹ ਜੀਓ ਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ ਹੇ ਅਕਾਲ ਪੁਰਖ ਅੰਤਰਜਾਮੀ ਆਪ ਜੀਆਂ ਦੇ ਪਾਵਨ ਚਰਨਾਂ ਕਮਲਾਂ ਪਾਸ ਇਸ ਵੇਲੇ ਦੀ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਜੀਓ ਪ੍ਰਵਾਨ ਹੋਵੇ ਅੰਮ੍ਰਿਤ ਵੇਲਾ ਨਾਮ ਸਤਿ ਚਾਰ ਜੁਗੋਂ ਮੈਂ ਪਾਸ ਸਤ ਸੰਤੋਸ਼ ਧਾਰਨ ਕਰੋ ਕਹਿਤ ਪਹਿ ਰਵਿਦਾਸ ਆਪ ਜੀਆਂ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਜੀ ਉਹ ਰਾਤ ਦੇ ਚਾਰ ਪੈਰ ਸੁੱਖਾਂ ਨਾਲ ਬਤੀਤ ਹੋਏ ਨੇ ਅੰਮ੍ਰਿਤ ਵੇਲਾ ਬਖਸ਼ਿਸ਼ ਹੋਇਆ ਸੱਚੇ ਪਾਤਸ਼ਾਹ ਜੀਓ ਆਪ ਜੀਆਂ ਦੇ ਪਾਵਨ ਜਨਮ ਸਥਾਨ ਮੰਦਰ ਸ੍ਰੀ ਗੋਵਰਧਨਪੁਰ ਵਾਰਾਣਸੀ ਵਿਖੇ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਏ ਗਏ ਨੇ ਦਰਸ਼ਨ ਦੀ ਜੈ ਰਾਮ ਦਰਸ਼ਨ ਦੀ ਜੈ ਦਰਸ਼ਨ ਦੀ ਜੈ ਬਿਲੰਬਣਾ ਕੀ ਜਿਹਦੇ ਮਹਾਂਵਾਕ ਨੂੰ ਮੁੱਖ ਰੱਖਦਿਆਂ ਆਪ ਜੀਆਂ ਨੇ ਕਿਰਪਾ ਕੀਤੀ ਸਾਰੀ ਕਾਇਨਾਤ ਸਾਰੇ ਵਿਸ਼ਵ ਨੂੰ ਸਮੁੱਚੀਆਂ ਸੰਗਤਾਂ ਨੂੰ ਦਰਸ਼ਨ ਦਿਦਾਰੇ ਦਿੱਤੇ ਹਨ ਸੱਚੇ ਪਾਤਸ਼ਾਹ ਜੀਓ ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀਓ ਦਾਰਾਈਆਂ ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭਟਾਵਾਂ ਚੱਲਿਆ ਹੋਇਆ ਕਦਮ ਲੇਖੀ ਵਿੱਚ ਲਾਉਣਾ ਸਭਨਾਂ ਦੀਆਂ ਸੇਵਾਵਾਂ ਆਪਣੇ ਚਰਨਾਂ ਕਮਲਾਂ 'ਚ ਪ੍ਰਵਾਨ ਕਰਨੀਆਂ ਸੱਚੇ ਪਾਤਸ਼ਾਹ ਜੀਓ ਸਾਰੇ ਵਿਸ਼ਵ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨਾ ਸਰਬ ਜਨ ਮਾਨਸ ਦਾ ਉਧਾਰ ਕਰਨਾ ਨਾਮ ਬਾਣੀ ਅੰਮ੍ਰਿਤ ਬਾਣੀ ਦੇ ਪ੍ਰਵਾਹ ਚੱਲਦੇ ਰੱਖਣੇ ਸੱਚੇ ਪਾਤਸ਼ਾਹ ਜੀਓ ਨਾਮ ਕਾ ਰੰਗ ਸਾਧੂ ਕਾ ਸੰਗ ਬਖਸ਼ਿਸ਼ ਕਰਨਾ ਸੱਚੇ ਪਾਤਸ਼ਾਹ ਜੀਓ ਇਸ ਵੇਲੇ ਸੱਚੇ ਪਾਤਸ਼ਾਹ ਜੀ ਆਪ ਜੀ ਪਾਵਨ ਚਰਨਾਂ ਕਮਲਾਂ 'ਚ ਜੋ ਵੀ ਸੰਗਤਾਂ ਸਤਿਗੁਰੂ ਜੀ ਤਿਲ ਫੁੱਲ ਭਟਾਵਾਂ ਲੈ ਕੇ ਹਾਜ਼ਰ ਹੋਏ ਸਭਨਾਂ ਨੇ ਤਿਲ ਫੁੱਲ ਭਟਾਵਾਂ ਚੱਲੇ ਹੋਏ ਕਦਮ ਆਪਣੇ ਚਰਨਾਂ ਕਮਲਾਂ 'ਚ ਪ੍ਰਵਾਨ ਕਰਨਾ ਸਭਨਾਂ ਨੂੰ ਆਪਣੇ ਦਰੋਂ ਕੋਲੋਂ ਖੁਸ਼ੀਆਂ ਨਾਮ ਦਾਨ ਸੇਵਾ ਸਿਮਰਨ ਬਖਸ਼ਿਸ਼ ਕਰਨਾ ਸੱਚੇ ਪਾਤਸ਼ਾਹ ਜੀਓ ਦਿਨ ਦੇ ਚਾਰ ਪੈਰ ਪ੍ਰਾਰੰਭ ਹੋਏ ਨੇ ਕਿਰਪਾ ਕਰਨੀ ਸੁੱਖਾਂ ਨਾਲ ਆਪ ਜੀ ਦੀ ਪਾਵਨ ਨਾਮ ਦੀ ਯਾਦ ਦੇ ਵਿੱਚ ਬਤੀਤ ਹੋਵਣ ਸਤਿਗੁਰੂ ਜੀ ਸੱਚੇ ਪਾਤਸ਼ਾਹ ਜੀਓ ਆਪ ਜੀ ਦਾ 647ਵਾਂ ਪ੍ਰਕਾਸ਼ ਪੁਰਬ 24 ਫਰਵਰੀ ਦੇ ਅਨੁਸਾਰ ਸੱਚੇ ਪਾਤਸ਼ਾਹ ਜੀਓ ਸਤਿਗੁਰ ਸਵਾਮੀ ਸਰਵਣ ਦਾਸ ਜੀ ਡੇਰਾ ਸੱਚਖੰਡ ਬੱਲਾਂ ਦੇ ਹਜ਼ੂਰ ਮਹਾਰਾਜ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜਿਆਂ ਦੀ ਪਾਵਨ ਸਰਪ੍ਰਸਤੀ ਹੇਠ ਦੇਸ਼ ਵਿਦੇਸ਼ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਬੜੇ ਪ੍ਰੇਮ ਪਿਆਰ ਸਤਿਕਾਰ ਸ਼ਰਧਾ ਭਾਵਨਾ ਦੇ ਨਾਲ ਆਪ ਜੀਆਂ ਦੇ ਪਾਵਨ ਜਨਮ ਸਥਾਨ ਮੰਦਰਾਂ ਵਿਖੇ ਮਨਾਇਆ ਜਾ ਰਿਹਾ ਹੈ ਕਿਰਪਾ ਕਰਨੀ ਸਾਰੇ ਸਮਾਗਮਾਂ ਵਿੱਚ ਆਸ਼ੀਰਵਾਦਾਂ ਬਣਾ ਕੇ ਰੱਖਣੇ ਸਾਰੇ ਸਮਾਗਮ ਖੁਸ਼ੀਆਂ ਨਾਲ ਸੰਪੂਰਨ ਕਰਨੇ ਸੇਵਾਦਾਰਾਂ ਨੂੰ ਸੇਵਾ ਕਰਨ ਦੇ ਬਲਵਤ ਸਮਰੱਥਾ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ ਜੀ ਆਪਣੀਆਂ ਆਸ਼ੀਰਵਾਦਾਂ ਬਣਾ ਕੇ ਰੱਖਣੇ ਆ ਆਪ ਅੰਗ ਸੰਗ ਸਹਾਈ ਰਹਿਣਾ ਆਪਣੇ ਨਾਮ ਦੀਆਂ ਵਡਿਆਈਆਂ ਕਰਵਾਉਣੀਆਂ ਸੱਚੇ ਪਾਤਸ਼ਾਹ ਜੀਓ ਇਸ ਵੇਲੇ ਸੱਚੇ ਪਾਤਸ਼ਾਹ ਜੀ ਇਹਨਾਂ ਖੁਸ਼ੀਆਂ ਦੇ ਉਪਲਕਸ਼ ਦੇ ਵਿੱਚ ਆਪ ਜੀ ਦੇ ਚਰਨਾਂ ਕਮਲਾਂ 'ਚ ਸਮੁੱਚੀਆਂ ਸੰਗਤਾਂ ਵੱਲੋਂ ਪ੍ਰਸ਼ਾਦ ਹਾਜ਼ਰ ਹੈ ਆਪ ਜੀ ਦੇ ਦਰ ਪ੍ਰਵਾਨ ਹੋਵੇ 10 8 68 4 ਖਾਣੀ ਇਹ ਵਰਤਨ ਸਗਲ ਸੰਸਾਰੇ ਕਹਿ ਰਵਿਦਾਸ ਨਾਮ ਤੇਰੋ ਆਰਤੀ ਸਤਨਾਮ ਹਰ ਭੋਗ ਤੁਹਾਰੇ ਸਤਨਾਮ ਹਰ ਭੋਗ ਤੁਹਾਰੇ ਪ੍ਰਸ਼ਾਦ ਆਪ ਜੀ ਦੇ ਚਰਨਾਂ ਕਮਲਾਂ 'ਚ ਪ੍ਰਵਾਨ ਹੋਵੇ ਆਪ ਜੀ ਕੋ ਭੋਗ ਲੱਗੇ ਸਰਬਤ ਸੰਗਤਾਂ ਵਿੱਚ ਵਿਤਰਨ ਕਰਨ ਦੀ ਆਗਿਆ ਹੋਵੇ ਕਰੋ ਕਿਰਪਾ ਸੱਚੇ ਪਾਤਸ਼ਾਹ ਜੀਓ ਇਸ ਵੇਲੇ ਦੀ ਅਰਦਾਸ ਆਪ ਜੀਆਂ ਦੇ ਪਾਵਨ ਚਰਨਾਂ ਕਮਲਾਂ ਪਾਸ ਪ੍ਰਵਾਨ ਹੋਵੇ ਸਮੁੱਚੀਆਂ ਸੰਗਤਾਂ ਨੂੰ ਆਸ਼ੀਰਵਾਦਾਂ ਬਖਸ਼ਿਸ਼ ਕਰੋ ਜਨਮ ਸਥਾਨ ਮੰਦਰ ਦੀ ਉੱਚੀ ਸੁੱਚੀ ਸੋਭਾ ਬਣਾਈ ਰੱਖਣੀ ਡੇਰਾ ਸੱਚਖੰਡ ਬੱਲਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਮਹਾਂਪੁਰਖਾਂ ਨੂੰ ਪੂਰਨ ਦੇਹ ਰੋਗਤਾ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ ਜੀਓ ਸਹੀ ਸੰਤ ਸੱਜਣ ਪਿਆਰੇ ਮਿਲੋ ਜਿਨ੍ਹਾਂ ਮਿਲਦਿਆਂ ਕਰਕੇ ਆਪ ਜੀ ਦਾ ਪਾਵਨ ਨਾਮ ਚਿੱਤ ਆਵੈ ਧੰਨ ਸਤਿਗੁਰੂ ਰਵਿਦਾਸ ਪਾਤਸ਼ਾਹ ਜੀਓ ਗੁਰੂ ਸਵਾਮੀ ਸਰਵਣ ਦਾਸ ਜੀ ਮਹਾਰਾਜ ਹੇ ਅਕਾਲ ਪੁਰਖ ਅੰਤਰਜਾਮੀ ਆਪ ਜੀਆਂ ਦੇ ਪਾਵਨ ਨਾਮ ਦੀ ਹੋਵੇ ਚੜ੍ਹਦੀ ਕਲਾ
ਤੇਰੇ ਭਾਣੇ ਸਰਬਤ ਦਹਾਈ ਪਹਲਾ ਹਰ ਸੋ ਹੀਰਾ ਸ਼ਾਹ ਡੇਕੈ ਕਰੈ ਆਨ ਕੀ ਆਸ ਤੇ ਨਰ ਦੋ ਜਗ ਜਾਹੇਂਗੇ ਸਤ ਪਾਖੈ ਰਵਿਦਾਸ ਸੰਤਨ ਕੇ ਦੁਆਰੈ ਪਰੋ ਹੋਵੇ ਪਰਮ ਆਨੰਦ ਕਹਿ ਰਵਿਦਾਸ ਭਗਵਾਨ ਕੇ ਗਾਵੋ ਮਨ ਮੈਂ ਛੰਦ ਬਹੁਤ ਜਨਮ ਵਿਛੁਰੇ ਥੇ ਮਾਧੋ ਇਹੋ ਜਨਮ ਤੁਮਾਰੇ ਲੇਖੇ ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭੈਉ ਦਰਸ਼ਨ ਦੇਖੇ ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ ਜੋ ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਪਿੱਪਲ ਦਾਸ ਮਹਾਰਾਜ ਕੀ ਜੈ ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਹਰਿਦਾਸ ਮਹਾਰਾਜ ਕੀ ਜੈ ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਕੀ ਜੈ ਜੋ ਬੋਲੇ ਸੋ ਨਿਰਭੈ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ ਜੋ ਬੋਲੇ ਸੋ ਨਿਰਭੈ ਸਰਵ ਭੇਖ ਭਗਵਾਨ ਕੀ ਜੈ ਜੈ ਗੁਰਦੇਵ ਧੰਨ ਗੁਰਦੇਵ ਕਰਹਿ ਆਨ ਕੀ ਆਸ ਤੀ ਨਰ ਦੋਜਕ ਜਾਹਿਗੇ ਸਤ ਪਾਖੈ ਰਵਿਦਾਸ ਜੈ ਗ੍ਰੰਥ ਹੈ ਪੜੇ ਸੁਣੇ ਮਨ ਲਾਏ ਸਭ ਹੀ ਪਦਾਰਥ ਮਿਲੇਂਗੇ ਇਸ ਸਾਇ ਸਭ ਬਰਪਾਏ ਜਪੋ ਜੀ ਸਤਨਾਮ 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 ਜੀਓ ਬਾਣੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀਓ ਕੀ ਰਾਗ ਬਲਾਵਲ ਸ਼ਬਦ ਜੈ ਕੁਲ ਸਾਧ ਵੈਸਨੋ ਹੋਏ ਪਰ ਨਯਾ ਵਰਨ ਰੰਗ ਨਹੀਂ ਈਸਰਾ ਬਿਮਲ ਵਾਸ ਜਾਣੀਐ ਜਗ ਸੋਏ ਰਾਉ ਜੈ ਕੁਲ ਸਾਧ ਵੈਸਨ ਹੋਏ
ਵਰਨ ਅਵਰਨ ਰੰਗ ਨਹੀਂ ਈਸਰੋ ਬਿਮਲ ਵਾਸ ਜਾਨੀਐ ਜਗ ਸੋਏ ਰਹਾਉ ਬ੍ਰਾਹਮਣ ਵੈ ਸੂਦ ਔਰ ਖਤਰੀ ਡੋਮ ਚੰਡਾਰ ਮਲੇਸ਼ ਮਨ ਸੋਏ ਹੋਏ ਪੁਨੀਤ ਭਗਵੰਤ ਭਜਨ ਤੇ ਆਪ ਤਾਰ ਤਾਰੇ ਕੁਲ ਦੋਏ ਤਨ ਸੋ ਗਾਉ ਤਨ ਸੋ ਠਾਉ ਤਨ ਪਨੀਤ ਕਟੰਬ ਸਭ ਲੋਏ ਜਿਨ ਪਿਆ ਸਾਰਸ ਤਜੇ ਆਨ ਰਸ ਹੋਏ ਰਸ ਮਗਨ ਡਾਰੇ ਬਿਖ ਕੋਏ ਪੰਡਤ ਸੂਰਸ ਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ ਜੈਸੇ ਪ੍ਰੈਨ ਪਾਤਰਾਏ ਜਲ ਸਮੀਪ ਪਨ ਰਵਦਾਸ ਜਨਮੇ ਜਗ ਹੋਏ ਪੰਡਤ ਸੂਰਸ ਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ ਜੈਸੇ ਪ੍ਰਾਨ ਪਾਤਰੇ ਜਲ ਸਮੀਪ ਪਨ ਰਵਦਾਸ ਜਨਮੇ ਜਗ ਹੋਏ ਜਪੋ ਜੀ ਸਤਨਾਮ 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 ਜੀਓ ਜੈ ਗੁਰਦੇਵ ਧੰਨ ਗੁਰਦੇਵ ਸਤਨਾਮ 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 ਪਾਵਨ ਬਾਣੀ ਦੇ ਜਾਪ ਹੋਏ ਨੇ ਪ੍ਰੰਤ ਸਰਵਰ ਦੇ ਭਲੇ ਦੀ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ 'ਚ ਆਪਾਂ ਨੇ ਕੀਤੀ ਹੈ। ਆਓ ਹੁਣ ਹਰੀ ਜਸ ਕੀਰਤਨ ਦੇ ਦੀਵਾਨ ਸਜੇ ਨੇ ਕਲ ਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਏ ਲਾਏ ਧਿਆਨ ਆਪਾਂ ਸਾਰੇ ਹੀ ਜਿੰਨੇ ਵੀ ਸੰਗਤ ਜਿੰਨੇ ਵੀ ਜੀ ਪ੍ਰਾਣੀ ਆਏ ਹੋਏ ਆ ਆਪਾਂ ਸਾਰੇ ਹੀ ਆਪਣੇ ਰਹਿਬਰ ਗਰੀਬ ਨਵਾਜ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਜੋ 24 ਫਰਵਰੀ ਦੇ ਮੁਤਾਬਕ ਆ ਰਿਹਾ ਹੈ ਉਸ ਨੂੰ ਮਨਾਉਣ ਵਾਸਤੇ ਆਪਾਂ ਸਤਿਗੁਰਾਂ ਦੇ ਜਨਮ ਸਥਾਨ ਮੰਦਿਰ ਸ੍ਰੀ ਗੋਵਰਧਨਪੁਰ ਵਾਰਾਣਸੀ ਕਾਂਛੀ ਵਿਖੇ ਇਕੱਤਰ ਹੋਏ ਹਾਂ ਲੱਖਾਂ ਦੀ ਗਿਣਤੀ ਦੇ ਵਿੱਚ ਇਸ ਖੁਸ਼ੀਆਂ ਨੂੰ ਮਾਣਨ ਵਾਸਤੇ
ਇਸ ਵਡਭਾਗੇ ਸਮੇਂ ਦਾ ਲਾਹਾ ਪ੍ਰਾਪਤ ਕਰਨ ਦੇ ਲਈ, ਸਤਿਗੁਰਾਂ ਦੇ ਦਰਸ਼ਨ ਪ੍ਰਾਪਤ ਕਰਨ ਦੇ ਲਈ, ਸਤਿਗੁਰਾਂ ਪਾਸੋਂ ਆਸ਼ੀਰਵਾਦ ਲੈਣ ਵਾਸਤੇ ਆਪਾਂ ਸਾਰੇ ਹੀ ਇਕੱਤਰ ਹੋਏ ਹਾਂ। ਦੇਸ਼ਾਂ ਵਿਦੇਸ਼ਾਂ ਤੋਂ, ਦੁਨੀਆਂ ਦੇ ਕੋਨੇ ਕੋਨੇ ਵਿੱਚੋਂ ਸੰਗਤਾਂ ਚੱਲ ਕੇ ਆਈਆਂ ਨੇ। ਡੇਰਾ ਸ੍ਰੀ ਸ੍ਰੀ 108 ਸੰਤ ਸਰਵਨਦਾਸ ਜੀ ਸੱਚਖੰਡ ਵੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਦਿਆਲੂ ਕਿਰਪਾਲੂ ਸਗੋ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਵੱਲੋਂ ਜਿੰਨੀਆਂ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇਸ ਸ਼ੁਭ ਘੜੀਆਂ ਤੇ ਵਡਭਾਗੇ ਸਮੇਂ ਤੇ ਪਹੁੰਚੀਆਂ ਨੇ, ਸਾਰੀਆਂ ਸੰਗਤਾਂ ਨੂੰ, ਜੀ ਆਇਆਂ ਨੂੰ ਤੇ ਸਾਰੀਆਂ ਹੀ ਸੰਗਤਾਂ ਨੂੰ ਸਤਿਗੁਰਾਂ ਦੇ 647 ਗੁਰਪੁਰਬ ਦੀਆਂ ਹਜ਼ੂਰ ਮਹਾਰਾਜ ਸ੍ਰੀ ਅਕਸਰ ਸਗੋ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਵੱਲੋਂ ਲੱਖ ਲੱਖ ਵਧਾਈਆਂ ਜੀ। ਜੈ ਗੁਰਦੇਵ, ਤੁਹਾਨੂੰ ਗੁਰਦੇਵ। ਤੇਰੇ ਆਉਣੇ ਦਾ ਸਤਿਗੁਰੂ ਚਾਹ ਹੋ ਗਿਆ, ਮਨਵਤਾ ਨੂੰ ਦਾ ਜਿਹੜਾ ਹਨੇਰਾ ਸੀ, ਘੋਰ ਕਲਯੁਗ ਦਾ ਜਿਹੜਾ ਪੈਰ ਸੀ, ਘੋਰ ਚਾਰੇ ਪਾਸੇ ਪਾਪੀ ਪਾਪ ਚਾਰੇ ਪਾਸੇ ਜਿਹੜਾ ਜਬਰ ਜ਼ੁਲਮ ਗਰੀਬਾਂ ਨੂੰ ਦਵਾਇਆ ਗਿਆ, ਗਰੀਬਾਂ ਤੇ ਜਬਰ ਜ਼ੁਲਮ ਹੋਏ, ਉਹਨਾਂ ਨੂੰ ਰੋਕਣ ਵਾਸਤੇ, ਗਰੀਬਾਂ ਨੂੰ ਸਾਰੇ ਸੰਸਾਰ ਨੂੰ ਪਰਮਾਰਥ ਨਾਲ ਜੋੜਨ ਦੇ ਲਈ, ਸਭਨਾਂ ਨੂੰ ਪ੍ਰੇਮ ਕਰਨ ਦਾ ਸੰਦੇਸ਼ ਦੇਣ ਵਾਸਤੇ ਧੰਨ ਸਾਹਿਬ ਸ੍ਰੀ ਗੁਰੂ ਦਾਸ ਜੀ ਮਹਾਰਾਜ ਜੀ ਇਸ ਸੰਸਾਰ ਦੇ ਵਿੱਚ ਆਏ। 1433 ਕੀ ਮਾਘ ਸੁਦੀ 15 ਦੁਖੀਓਂ ਕੇ ਕਲਿਆਣ ਹਿਤ ਪ੍ਰਗਟੇ ਸ੍ਰੀ ਗੁਰੂ ਰਵਿਦਾਸ। ਪ੍ਰੇਮ ਪੰਥ ਕੀ ਪਾਲ ਕੀ ਰਵਿਦਾਸ ਬੈਠਿਓ ਆਏ, ਸਾਚੇ ਸਵਾਮੀ ਮਿਲਣ ਕੋ ਆਨੰਦ ਕਿਹੋ ਨਾ ਜਾਏ। ਪ੍ਰੇਮ ਦਾ ਸੰਦੇਸ਼ ਲੈ ਕੇ ਆਏ, ਇਲਾਹੀ ਪੈਗਾਮ ਲੈ ਕੇ ਆਏ, ਜਿਨ੍ਹਾਂ ਦੀ ਬਾਣੀ ਜਿਨ੍ਹਾਂ ਨੇ ਵੀ ਸੁਣੀ, ਜਿਨ੍ਹਾਂ ਦੇ ਉਹ ਪੈਗਾਮ ਇਲਾਹੀ ਪੈਗਾਮ ਅੰਮ੍ਰਿਤਮਈ ਬਚਨ ਜਿਨ੍ਹਾਂ ਨੇ ਵੀ ਸੁਣੇ, ਉਹ ਰਾਜੇ ਮਹਾਰਾਜੇ, ਉਹ ਰਾਣੀਆਂ, ਮੌਕੇ ਦੇ ਹਾਕਮ ਸਾਰੇ ਹੀ ਸਤਿਗੁਰਾਂ ਦੇ ਸੇਵਕ ਬਣ ਗਏ। ਸਾਰਿਆਂ ਨੇ ਸਤਿਗੁਰਾਂ ਪਾਸੋਂ ਪ੍ਰੇਮ ਦਾ ਸੰਦੇਸ਼ ਲੈ ਕੇ ਮਨਮਤਾ ਦੇ ਨਾਲ ਪ੍ਰੇਮ ਕੀਤਾ, ਊਚ ਨੀਚ ਨੂੰ ਮਿਟਾਇਆ ਤੇ ਸੰਸਾਰ ਦੇ ਵਿੱਚ ਪ੍ਰੇਮ ਦੀ ਨੀਂਹ ਰੱਖੀ, ਭਾਈਚਾਰੇ ਦੀ ਨੀਂਹ ਰੱਖੀ, ਜੋ ਸਤਿਗੁਰ ਦਾਸ ਜੀ ਦਾ ਮਾਰਗ ਹੈ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਵੱਡੇ ਸਭ ਸੰਗ ਵਸੇ ਰਵਿਦਾਸ ਰਹੇ ਪ੍ਰਸੰਨ। ਸਤਿਗੁਰ ਜੀ ਨੇ ਜਿੰਨੇ ਵੀ ਰਾਜੇ ਮਹਾਰਾਜੇ ਆਏ, ਹਾਕਮ ਆਏ, ਉਹਨਾਂ ਨੂੰ ਇਹੀ ਗੱਲ ਸਮਝਾਉਣਾ ਕੀਤੀ, ਰਾਜਨ ਇਹ ਜਗਤ ਮੁਸਾਫਰਖਾਨਾ ਹੈ, ਇਹ ਜਗਤ ਇੱਕ ਮੁਸਾਫਰਖਾਨਾ ਹੈ। ਆਪਾਂ ਕਰਮ ਕਰਨ ਵਾਸਤੇ ਸੰਸਾਰ ਤੇ ਆਏ ਹਾਂ, ਆਪਾਂ ਨਾਮ ਦਾ ਬੀਜ ਬੀਜਣ ਵਾਸਤੇ, 84 ਜੂਨ ਤੋਂ ਮੁਕਤ ਹੋਣ ਵਾਸਤੇ ਸਾਨੂੰ ਇਹ ਮਾਨਸ ਦੇਹੀ ਪ੍ਰਾਪਤ ਹੋਈ ਹੈ। 84 ਜੂਨ ਦੇ ਵਿੱਚੋਂ ਮੁਕਤ ਹੋਣ ਵਾਸਤੇ, ਮੁਕਤੀ ਪ੍ਰਾਪਤ ਕਰਨ ਵਾਸਤੇ, ਆਪਣੇ ਘਰ ਪਰਤਣ ਵਾਸਤੇ ਇਹ ਸਾਨੂੰ ਮਾਨਸ ਦੇਹੀ ਪ੍ਰਾਪਤ ਹੋਈ ਹੈ। ਇਹ ਰਾਜ ਭਾਗ ਦੁਨੀਆਂ ਦੇ ਤੱਕ ਸੀਮਤ ਨੇ, ਇਹ ਵਿਰਾਸਤਾਂ ਦੁਨੀਆਂ ਤੱਕ ਸੀਮਤ ਨੇ। ਇਸ ਕਰਕੇ ਜਦੋਂ ਸਾਹਿਬ ਸ੍ਰੀ ਗੁਰੂ ਦਾਸ ਜੀ ਮਹਾਰਾਜ ਜੀ ਨੇ ਇਹੋ ਜਿਹੇ ਬਚਨ ਸੁਣਾਏ, ਇਹੋ ਜਿਹੀ ਧੁਰਕੀ ਬਾਣੀ, ਇਹੋ ਜਿਹੇ ਇਲਾਹੀ ਪੈਗਾਮ ਦਿੱਤਾ, ਤਾਂ ਸਾਰੇ ਹੀ ਸਤਿਗੁਰਾਂ ਦੇ ਸੇਵਕ ਹੋ ਗਏ, ਸਭਨਾਂ ਨੂੰ ਗਿਆਨ ਹੋ ਗਿਆ, ਸਭਨਾਂ ਨੇ ਜੀਵਨ ਸਫਲ ਕਰ ਲਿਆ ਉਸ ਮਾਰਗ ਤੇ ਚੱਲ ਕੇ। ਸਭਨਾਂ ਨੂੰ ਇਹੀ ਕਿਹਾ,
ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋਨ। ਐ ਰਾਜਨ, ਊਚ ਨੀਚ ਨੂੰ ਛੱਡ ਕੇ, ਊਚ ਨੀਚ ਦਾ ਤਿਆਗ ਕਰਕੇ ਸਭਨਾਂ ਨਾਲ ਪ੍ਰੇਮ ਕਰੀਏ, ਦਇਆ ਕਰੀਏ, ਧਰਮੀ ਬਣੀਏ। ਜੋ ਸਤਿਗੁਰ ਦਾਸ ਜੀ ਮਹਾਰਾਜ ਜੀ ਦਾ ਮਾਰਗ ਹੈ, ਜੋ ਸੰਤਾਂ ਦਾ ਮਾਰਗ ਹੁੰਦਾ, ਪਰ ਉਪਕਾਰ ਕਰਨਾ, ਭੁੱਲਿਆਂ ਭਟਕਿਆਂ ਨੂੰ ਪਰਮਾਰਥ ਨਾਲ ਜੋੜਨਾ। ਸੁਗੁਰੂ ਪਿਆਰੀ ਸਾਧ ਸਿੰਘ ਜੀ ਸਭਨਾਂ ਨੇ ਉਸ ਉਪਦੇਸ਼ ਨੂੰ ਅਪਣਾਇਆ, ਮੰਨਿਆ ਵੀ। ਆਪ ਜੀ ਨੂੰ ਪਤਾ, ਮੀਰਾਂ ਵਰਗੀਆਂ ਰਾਣੀਆਂ ਵੀ ਜਿਹੜੀਆਂ ਆਪਣੇ ਤਖਤਾਂ ਤਾਜਾਂ ਨੂੰ ਜਿਹਨਾਂ ਨੇ ਛੱਡ ਦਿੱਤਾ, ਠੋਕਰ ਮਾਰ ਦਿੱਤੀ ਤੇ ਸੰਤ ਬਣ ਗਏ। ਅੱਜ ਸੰਤ ਮੀਰਾਂ ਬਾਈ ਤੋਂ ਅੱਜ ਸੰਤ ਮੀਰਾਂ ਬਾਈ ਬਣ ਗਏ। ਉਹਨਾਂ ਦੇ ਅੱਗੇ ਸੰਤ ਲੱਗ ਗਿਆ ਜਿਹਨਾਂ ਨੇ ਗੁਰੂਆਂ ਦੇ ਉਪਦੇਸ਼ ਨੂੰ ਮੰਨਿਆ। ਜੇ ਉਹ ਮੀਰਾ ਹੀ ਰਹਿੰਦੀ ਤੇ ਅੱਜ ਸ਼ਾਇਦ ਉਹਦਾ ਨਾਮ ਦੁਨੀਆਂ ਤੇ ਨਾ ਹੁੰਦਾ, ਪਰ ਸਤਿਗੁਰਾਂ ਦੇ ਉਪਦੇਸ਼ਾਂ ਨੂੰ ਮੰਨਣ ਦੇ ਕਾਰਨ, ਸਤਿਗੁਰਾਂ ਦੀ ਵਿਚਾਰਧਾਰਾ ਨੂੰ ਅਪਣਾਉਣ ਦੇ ਲਈ ਅਪਣਾਇਆ, ਇਸ ਲਈ ਅੱਜ ਮੀਰਾਂ ਤੋਂ ਸੰਤ ਮੀਰਾਂ ਬਾਈ ਬਣ ਗਏ। ਅੱਜ ਰਹਿੰਦੀ ਦੁਨੀਆਂ ਤੱਕ, ਅੱਜ ਦੁਨੀਆਂ ਉਹਨਾਂ ਨੂੰ ਯਾਦ ਕਰੇਗੀ ਜਿਹਨਾਂ ਨੇ ਗੁਰੂ ਪਾਤਸ਼ਾਹ ਦੇ ਉਪਦੇਸ਼ਾਂ ਤੇ ਚੱਲੇ ਨੇ, ਉਸ ਮਾਰਗ ਤੇ ਚੱਲੇ ਨੇ, ਆਪਣਾ ਜੀਵਨ ਸਫਲ ਕੀਤਾ ਹੈ। ਪਿਆਰਿਓ, ਸੰਤ ਰਵਿਦਾਸ ਜੀ ਮਹਾਰਾਜ, ਸੰਤ ਸ਼੍ਰੋਮਣੀ ਦਾ ਜਿਹਨਾਂ ਨੂੰ ਰੁਤਬਾ ਮਿਲਿਆ ਹੈ, ਸੰਤ ਸ਼੍ਰੋਮਣੀ ਦਾ ਖਿਤਾਬ ਮਿਲਿਆ, ਤੇ ਉਹ ਨੇ ਸੰਤ ਗੁਰੂ ਰਵਿਦਾਸ ਜੀ ਮਹਾਰਾਜ, ਪਰਮ ਪਿਤਾ ਪਰਮਾਤਮਾ ਜੀ। ਆਓ, ਉਹਨਾਂ ਦਾ ਅਸੀਂ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ, ਜੋ 647ਵਾਂ ਡੇਰਾ ਸ੍ਰੀ ਸ੍ਰੀ 108 ਸਰਵਨ ਦਾਸ ਜੀ ਸੱਚਖੰਡ ਵੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਦਿਆਲੂ ਕਿਰਪਾਲੂ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਦੀ ਸਰਪ੍ਰਸਤੀ ਹੇਠ ਪੂਰੇ ਵਿਸ਼ਵ ਦੀਆਂ ਸੰਗਤਾਂ ਨੂੰ ਨਾਲ ਲੈ ਕੇ ਬੜੇ ਪ੍ਰੇਮ ਤੇ ਸਤਿਕਾਰ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ, ਸਤਿਗੁਰਾਂ ਦੀ ਪਾਵਨ ਪਵਿੱਤਰ ਨਗਰੀ ਸ੍ਰੀ ਗੋਵਰਧਨਪੁਰ ਕਾਂਛੀ ਬਨਾਰਸ ਵਿਖੇ। ਹਰ ਸਾਲ ਹੀ ਮਹਾਂਪੁਰਖ ਬਹੁਤ ਵੱਡੇ ਪੈਮਾਨੇ ਤੇ, ਬਹੁਤ ਵੱਡੇ ਪੈਮਾਨੇ ਤੇ ਸਤਿਗੁਰੂ ਰਵਿਦਾਸ ਜੀ ਦਾ ਜਿਹੜਾ ਜਨਮ ਪ੍ਰਕਾਸ਼ ਦਿਹਾੜਾ ਡੇਰਾ ਸੱਚਖੰਡ ਵੱਲਾਂ ਦੇ ਵੱਲੋਂ ਮਨਾਇਆ ਜਾਂਦਾ ਹੈ, ਸਤਿਗੁਰਾਂ ਦੀ ਪਾਵਨ ਪੁੱਤਰ ਜਨਮ ਭੂਮੀ ਜਨਮ ਸਥਾਨ ਮੰਦਿਰ ਸ੍ਰੀ ਗੋਵਰਧਨਪੁਰ ਵਿਖੇ। ਇਸ ਵਾਰ ਸਤਿਗੁਰ ਸਵਾਮੀ ਸ੍ਰੀ 108 ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਸਪੈਸ਼ਲ 3 ਟ੍ਰੇਨਾਂ ਮਹਾਂਪੁਰਖਾਂ ਦੇ ਨਾਲ ਸੰਗਤ ਦੀਆਂ ਭਰ ਕੇ ਆ ਰਹੀਆਂ ਨੇ, ਵਿਦੇਸ਼ਾਂ ਚੋਂ, ਦੇਸ਼ਾਂ ਚੋਂ, ਯੂਰਪ ਚੋਂ, ਪੂਰੇ ਸੰਸਾਰ ਦੀਆਂ ਸੰਗਤਾਂ ਮਹਾਂਪੁਰਖਾਂ ਦੇ ਨਾਲ ਦਰਸ਼ਨਾਂ ਨੂੰ ਆ ਰਹੀਆਂ ਨੇ। ਇਸ ਵਡਭਾਗੇ ਸਮੇਂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ, ਸਤਿਗੁਰਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ, ਸੰਤਾਂ ਦੇ ਦਰਸ਼ਨ ਪ੍ਰਾਪਤ ਕਰਨ ਦੇ ਲਈ ਸੰਗਤਾਂ ਪਹੁੰਚ ਰਹੀਆਂ ਨੇ ਦਾਤਾਂ ਲੈਣ ਵਾਸਤੇ ਗੁਰੂ ਪਾਤਸ਼ਾਹ ਤੋਂ। ਆਪਾਂ ਆਏ ਹਾਂ, ਆਓ ਪਿਆਰਿਓ, ਰਲ ਮਿਲ ਕੇ ਸਤਿਗੁਰਾਂ ਦੇ ਗੁਣ ਗਾਈਏ, ਪ੍ਰੇਮ ਕਰੀਏ ਸਭਨਾਂ ਦੇ ਨਾਲ। ਸਤਿਗੁਰ ਅਰਦਾਸ ਜੀ ਮਹਾਰਾਜ ਨੇ ਸਭਨਾਂ ਨਾਲ ਪ੍ਰੇਮ ਕਰਨ ਦਾ ਉਪਦੇਸ਼ ਦਿੱਤਾ, ਜੋ ਉਹਨਾਂ ਦਾ ਮਾਰਗ ਹੈ ਸਾਧੂਆਂ ਦਾ, ਪਰ ਉਪਕਾਰ ਕਰਨਾ, ਧਰਮੀ ਬਣਨਾ, ਦਇਆ ਕਰਨੀ, ਖਿਮਾ ਦੇ ਵਿੱਚ ਇਹ ਜਿਹੜੇ ਸਾਧੂਆਂ ਦੇ ਪਰਉਪਕਾਰ ਹੁੰਦੇ ਨੇ। ਹਰਕ ਦੇ ਨਾਲ ਪ੍ਰੇਮ ਕਰਨਾ, ਪੂਰੀ ਮਨੁੱਖਤਾ ਦੇ ਨਾਲ ਹਰਕ ਦਾ ਭਲਾ ਮੰਗਣਾ, ਭਲਾ ਕਰਨਾ, ਧਰਮੀ ਬਣਨਾ, ਦਇਆ ਕਰਨੀ, ਨਾਮ ਜਪਣਾ ਤੇ ਜਪਾਉਣਾ, ਇਹੋ ਕੰਮ ਸਾਧੂਆਂ ਦੇ। ਤੇ ਆਓ, ਸੰਤਾਂ ਦੇ ਸੰਤ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਬੈਠੇ ਹੋਏ ਹਾਂ। ਆਓ, ਸਤਿਗੁਰਾਂ ਦੇ ਗੁਣ ਗਾਈਏ, ਵਡਭਾਗੇ ਸਮੇਂ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੀਏ ਜੀ। ਅੱਜ ਕਿਰਪਾ ਹੋ ਗਈ ਸਤਿਗੁਰ ਦੇ, ਸਾਨੂੰ ਆਪ ਬੁਲਾਇਆ ਸਤਿਗੁਰ ਨੇ, ਆਓ ਗੁਰੂ ਪਿਆਰੀ ਸਤਸੰਗ ਜੀ, ਸਤਿਗੁਰਾਂ ਦੇ ਚੰਨਾਂ ਦੇ ਵਿੱਚ ਹਾਜ਼ਰੀਆਂ ਲਗਾਈਏ। ਬਿਨ ਤੁਝ ਹੋਰ ਕੀ ਮੰਗਣਾ, ਸਿਰ ਦੁੱਖਾਂ ਕੇ ਦੋਖ, ਦੇਹ ਨਾਮ ਸੰਤੋਖੀਆ, ਮੇਰੀ ਉਤਰੇ ਮਨ ਕੀ ਭੁੱਖ। ਇਹ ਦਿਨ ਬਹੁਤ ਹੀ ਭਾਗਾਂ ਭਰੇ ਹੁੰਦੇ ਨੇ, ਦਿਨ ਬਹੁਤ ਹੀ ਲਾਭਦਾਇਕ ਹੁੰਦੇ ਨੇ।
ਇਹ ਅਨਮੋਲ ਦਿਨ ਨੇ, ਇਹ ਘੜੀਆਂ, ਇਹ ਪਲ ਜਿਹੜੇ ਆਪਾਂ ਸੰਗਤ ਦੇ ਵਿੱਚ ਬੈਠੇ ਹੋਏ ਹਾਂ, ਇਹ ਬਹੁਤ ਘੜੀਆਂ ਜਿਹੜੀਆਂ ਅਨਮੋਲ ਨੇ, ਇਹ ਮਿਲਣ ਵਾਲੀਆਂ ਨਹੀਂ ਦੁਬਾਰਾ ਦੁਬਾਰਾ, ਇਹ ਭਾਗਾਂ ਦੇ ਨਾਲ ਪ੍ਰਾਪਤ ਹੁੰਦੀਆਂ ਨੇ। ਵਡਭਾਗੀ ਹਰ ਸੰਗਤ ਪਾਵੇ, ਭਾਗਹੀਨ ਪ੍ਰਭ ਚੋਟਾਂ ਖਾਵੇ, ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਪ੍ਰੀਜੇ ਜੀਓ। ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮਖੀਰਾ, ਆਓ ਮਧੂ ਦੀਆਂ ਮੱਖੀਆਂ ਦੀ ਤਰ੍ਹਾਂ ਇੱਕ ਦੂਜੇ ਨੂੰ ਪ੍ਰੇਮ ਕਰੀਏ, ਪਿਆਰ ਕਰੀਏ। ਜੋ ਸੰਦੇਸ਼, ਜੋ ਇਲਾਹੀ ਪੈਗਾਮ, ਜੋ ਅੰਮ੍ਰਿਤਵਾਈ ਬਚਨ ਸਤਿਗੁਰ ਅਰਦਾਸ ਜੀ ਨੇ ਪਾਵਨ ਬਾਣੀ ਦੇ ਵਿੱਚ ਸਾਨੂੰ ਬਖਸ਼ਿਸ਼ ਕੀਤੇ ਨੇ, ਉਹਨਾਂ ਨੂੰ ਹਿਰਦੇ ਵਿੱਚ ਧਾਰਨ ਕਰੀਏ ਜੀ। ਸੋ ਆਓ ਸਤਿਗੁਰਾਂ ਦੇ ਚੰਨਾਂ ਦੇ ਵਿੱਚ ਹਰੀ ਜਸ ਕੀਰਤਨ ਦੇ ਦੁਆਰਾ ਹਾਜ਼ਰੀਆਂ ਲਗਾਈਏ ਜੀ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋ ਜਗ ਜਾਹੇਂਗੇ ਸਤ ਪਾਖੇ ਰਵਦਾਸ। 1433 ਕੀ ਮਾਘ ਸੁਦੇ ਪੰਦਰਾਸ, ਦੁਖੀਓਂ ਕੇ ਕਲਿਆਣ ਹਿਤ ਪ੍ਰਗਟੇ ਸ੍ਰੀ ਗੁਰੂ ਰਵਿਦਾਸ। ਬਾਬਾ ਪਿੱਪਲ ਦਾਸ, ਗੁਰੂ ਸਰਵਨ ਦਾਸ, ਹਰੀਦਾਸ ਗੁਰ ਜੋਇ, ਸੋ ਹਮਰੀ ਰੱਖਿਆ ਕਰੇ ਵਿਘਨ ਨਾ ਲਾਗੈ ਕੋਈ। ਧੰਨ ਧੰਨ ਸਤਿਗੁਰੂ ਗਰੀਬ ਦਾਸ ਜੀ, ਧੰਨ ਧੰਨ ਸਤਿਗੁਰੂ ਗਰੀਬ ਦਾਸ ਜੀ, ਬੰਦੋ ਨਿਤ ਸੁਭੋ ਸ਼ਾਮ, ਚਰਨ ਕਵਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਬੜੇ ਦਿਨਾਂ ਤੋਂ, ਬਹੁਤ ਦਿਨਾਂ ਤੋਂ ਆਸਾ ਸੀ, ਬਹੁਤ ਦਿਨਾਂ ਤੋਂ ਉਡੀਕ ਸੀ ਕਿ ਕਦੋਂ ਘੜੀਆਂ ਉਹ ਪਲ ਉਹ ਦਿਨ ਆਵੇ ਜਿੱਦਣ ਅਸੀਂ ਆਪਣੇ ਸੋਹਣੇ ਸਤਿਗੁਰ ਦੇ ਦਰਸ਼ਨ ਕਰੀਏ, ਉਹਦੀ ਗੋਦ ਦੇ ਵਿੱਚ ਬੈਠੇ ਹੋਈਏ, ਰੱਜ ਰੱਜ ਕੇ ਦਰਸ਼ਨ ਕਰੀਏ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ ਹੋ ਗਈ ਸਤਿਗੁਰ ਜੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ ਹੋ ਗਈ ਸਤਿਗੁਰ ਜੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਬੁਲਾਇਆ ਸਤਿਗੁਰ ਨੇ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਆਪ ਬੁਲਾਇਆ ਸਤਿਗੁਰ ਨੇ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ
ਅਸੀਂ ਦਰ ਦਰਵਾਜ਼ੇ ਬਹੁਤ ਵੇਖੇ, ਦਰ ਵੇਖਿਆ ਨਹੀਂ ਤੇਰੇ ਦਰ ਜਿਹਾ। ਅਸੀਂ ਦਰ ਦਰਵਾਜ਼ੇ ਬਹੁਤ ਵੇਖੇ, ਦਰ ਵੇਖਿਆ ਨਹੀਂ ਤੇਰੇ ਦਰ ਜਿਹਾ। ਮੈਨੂੰ ਪੱਕਾ ਯਕੀਨ ਹੈ ਸਤਿਗੁਰੂ, ਹੁਣ ਸਵਰਗ ਵੀ ਨਹੀਂ ਤੇਰੇ ਦਰ ਜਿਹਾ। ਅੱਜ ਕਿਰਪਾ ਹੋ ਗਈ ਸਤਿਗੁਰ ਜੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਕਿਰਪਾ ਹੋ ਗਈ ਸਤਿਗੁਰ ਜੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ ਰਮਾਨੰਦ ਜੀ ਆਪਣੀ ਕਲਮ ਤੋਂ ਲਿਖਦੇ ਨੇ, ਕਹਿੰਦੇ ਮਹਾਰਾਜ ਰਮਾਨੰਦ ਜੀ ਜਦੋਂ ਬਨਾਰਸ ਨੂੰ ਆਇਆ ਕਰਦੇ ਸਨ ਟ੍ਰੇਨ ਦੇ ਵਿੱਚ, ਇੱਕ ਵਾਰ ਟ੍ਰੇਨ ਕਹਿੰਦੇ ਲੇਟ ਹੋ ਗਏ ਥੋੜਾ ਸਮਾਂ, ਤੇ ਸੰਗਤਾਂ ਅਮਰ ਸ਼ਹੀਦ ਬ੍ਰਹਮਲੀਨੀ ਰਮਾਨੰਦ ਮਹਾਰਾਜ ਜੀ ਨੂੰ ਸੰਗਤਾਂ ਪੁੱਛਦੀਆਂ, ਮਹਾਰਾਜ ਜੀ ਟ੍ਰੇਨ ਕਦੋਂ ਲੱਗਣੀ ਆ, ਕਿੰਨਾ ਸਮਾਂ ਹੋਰ ਲੱਗਣਾ? ਤੇ ਮਹਾਰਾਜ ਜੀ ਨੇ ਉਸ ਵੇਲੇ ਲਿਖਿਆ ਸੀ, ਸੰਗਤ ਪੁੱਛਦੀ ਸਤਿਗੁਰੂ ਜੀ ਕਾਂਛੀ ਕਿਤਨੀ ਕੁ ਦੂਰ, ਸੰਗਤ ਪੁੱਛਦੀ ਸਤਿਗੁਰੂ ਜੀ ਕਾਂਛੀ ਕਿਤਨੀ ਕੁ ਦੂਰ। ਸੰਗਤਾਂ ਵਾਰ ਵਾਰ ਪੁੱਛਦੀਆਂ ਨੇ, ਮਹਾਰਾਜ ਜੀ ਕਦੋਂ ਘੜੀਆਂ ਆਉਣੀਆਂ, ਕਦੋਂ ਅਸੀਂ ਪਹੁੰਚਾਂਗੇ ਉਸ ਦਰਬਾਰ, ਮਹਾਰਾਜ ਜੀ ਕਿੰਨਾ ਸਮਾਂ ਹੋਰ ਲੱਗਣਾ? ਰਮਨ ਮਹਾਰਾਜ ਜੀ ਨੂੰ ਸੰਗਤਾਂ ਪੁੱਛਦੇ ਨੇ, ਉਸ ਵੇਲੇ ਮਹਾਰਾਜ ਜੀ ਨੇ ਕਹਿੰਦੇ ਉਸੇ ਵੇਲੇ ਇਹ ਪੰਕਤੀਆਂ ਲਿਖੀਆਂ। ਸਤਿਗੁਰ ਦੀ ਸੋਭਾ ਕਰਦੇ ਹਾਂ, ਸੰਗਤ ਪੁੱਛਦੇ ਸਤਿਗੁਰ ਜੀ ਕਾਂਛੀ ਕਿਤਨੀ ਕੁ ਦੂਰ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ ਹੋ ਗਈ, ਸਤਿਗੁਰ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ ਲੋਕੇ ਤੱਕਦੇ ਨੇ ਐਵ ਗੁਨਾ ਮੇਰੇ, ਤੇ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ, ਦਰਸ਼ਨ ਵੇਖ ਜੀ ਮਾਂ ਗੁਰ ਤੇਰਾ, ਦਰਸ਼ਨ ਵੇਖ ਜੀ ਮਾਂ ਗੁਰ ਤੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ, ਦਰਸ਼ਨ ਦੀ ਜੈ ਰਾਮ ਦਰਸ਼ਨ ਦੀ ਜੈ, ਦਰਸ਼ਨ ਦੀ ਜੈ ਵਿਲੰਬ ਨਾ ਕੀ ਜੈ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ
ਬਹੁਤ ਸਾਰੇ ਸਤਿਗੁਰਾਂ ਦੇ ਪਿਆਰੇ ਵਿਦੇਸ਼ਾਂ 'ਚ ਬੈਠੇ ਨੇ, ਦੇਸ਼ਾਂ 'ਚ ਬੈਠੇ ਨੇ, ਜਿਹੜੇ ਲੋਹ 'ਚ ਰਹੇ ਨੇ ਕਿਸੇ ਕਾਰਨ ਜਾਂ ਕੰਮ ਕਰ ਐਸਾ, ਉਹ ਆ ਨਹੀਂ ਸਕਦੇ। ਬਹੁਤ ਸਾਲ ਹੋ ਗਏ ਨੇ ਲੋਚਦਿਆਂ ਨੂੰ, ਬਹੁਤ ਜਨਮ ਬਿਸਰੇ ਥੇ ਮਾਦੋ, ਇਹ ਜਨਮ ਤੁਮਾਰੇ ਲਿਖੇ। ਬਹੁਤ ਜਨਮ ਬਿਸਰੇ ਥੇ ਮਾਦੋ, ਇਹ ਜਨਮ ਤੁਮਾਰੇ ਲਿਖੇ। ਕਹਿ ਰਵਿਦਾਸ ਆਸ ਲਗ ਜੀਵੋ, ਫਿਰ ਭਇਓ ਦਰਸ਼ਨ ਦੇਖੇ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਰਸਤਾ ਬੱਲਾਂ ਤੋਂ ਸਿੱਧਾ ਕਾਂਸ਼ੀ ਸ਼ਹਿਰ ਵੱਲ ਜਾਵੇ, ਇੱਕ ਰਸਤਾ ਬੱਲਾਂ ਤੋਂ ਸਿੱਧਾ ਕਾਂਸ਼ੀ ਸ਼ਹਿਰ ਵੱਲ ਜਾਵੇ। ਗੁਰੂ ਰਵਿਦਾਸ ਬੈਠੇ ਜੀ ਹਰ ਹਰ ਦਾ ਨਾਮ ਧਿਆਵੇ, ਇੱਕ ਰਸਤਾ ਬੱਲਾਂ ਤੋਂ ਸਿੱਧਾ ਕਾਂਸ਼ੀ ਸ਼ਹਿਰ ਵੱਲ ਜਾਵੇ। ਗੁਰੂ ਰਵਿਦਾਸ ਬੈਠੇ ਜੀ ਹਰ ਹਰ ਦਾ ਨਾਮ ਧਿਆਵੇ, ਜੀ ਹਰ ਹਰ ਦਾ ਨਾਮ ਧਿਆਵੇ, ਜੀ ਹਰ ਹਰ ਦਾ ਨਾਮ ਧਿਆਵੇ, ਹਰ ਹਰ ਦਾ ਨਾਮ ਧਿਆਵੇ, ਜੀ ਹਰ ਹਰ ਦਾ ਨਾਮ ਧਿਆਵੇ, ਹਰ ਹਰ ਦਾ ਨਾਮ ਧਿਆਵੇ ਜੀ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਅੱਜ ਕਿਰਪਾ ਹੋ ਗਈ ਸਤਿਗੁਰ ਦੀ, ਸਾਨੂੰ ਆਪ ਬੁਲਾਇਆ ਸਤਿਗੁਰ, ਸਾਨੂੰ ਆਪ ਬੁਲਾਇਆ ਸਤਿਗੁਰ ਨੇ, ਸਾਨੂੰ ਆਪ ਬੁਲਾਇਆ ਸਤਿਗੁਰ ਨੇ, ਸਾਨੂੰ ਆਪ ਬੁਲਾਇਆ ਸਤਿਗੁਰ ਨੇ। ਜਿਨ੍ਹਾਂ ਦੇ ਭਾਗ ਜਾਗ ਗਏ ਨੇ, ਜਿਨ੍ਹਾਂ ਤੇ ਕਿਰਪਾ ਹੋ ਗਈ, ਉਹ ਆ ਗਏ ਨੇ। ਅਰਦਾਸਾਂ ਕਰੀਏ ਸੱਚੇ ਪਾਤਸ਼ਾਹ, ਜਿਹੜੇ ਲੋਚਦੇ ਨੇ, ਜਿਨ੍ਹਾਂ ਦਾ ਮਨ ਲੋਚਦਾ ਤਰਸਦੀਆਂ ਆਖੀਆਂ ਗੁਰੂ ਜੀ ਤੇਰੇ ਦਰਸ਼ਨ ਨੂੰ, ਸੱਚੇ ਪਾਤਸ਼ਾਹ ਉਹਨਾਂ ਤੇ ਵੀ ਕਿਰਪਾ ਕਰ। ਸਤਿਗੁਰਾਂ ਦੇ 647ਵੇਂ ਪ੍ਰਕਾਸ਼ ਦਿਹਾੜੇ ਦੀਆਂ ਡੇਰਾ ਸ੍ਰੀ ਸ੍ਰੀ ਸੁਖ ਸੰਗਤ ਜੀ,
ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀਆਂ ਸਿੰਘ ਸਾਧੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਵੱਲੋਂ ਲੱਖ ਲੱਖ ਵਧਾਈਆਂ ਜੀ। ਬੋਲੇ ਸੁਣ ਰੁਪਏ ਸਤਿਗੁਰ ਦਾਸ ਮਹਾਰਾਜ ਜੀ, ਬੋਲੇ ਸੁਣ ਰੁਪਏ ਸਤਿਗੁਰ ਸਵਾਮੀ ਸਰਵਨ ਦਾਸ ਮਹਾਰਾਜ ਜੀ, ਬੋਲੇ ਸੁਣ ਰੁਪਏ ਕੌਮ ਦੇ ਹੁਣ ਸ਼ਹੀਦ ਸੰਗਰਾਮਨ ਮਹਾਰਾਜ ਜੀ, ਬੋਲੇ ਸੁਣ ਰੁਪਏ ਸਰ ਭੇਖ ਭਗਵਾਨ ਜੀ। ਆਓ ਜੀ, ਸਾਡੇ ਅੱਗੇ ਸਭ ਨੇ ਆਪਸ ਨੂੰ ਸੰਗਤ ਨੂੰ ਹਰੀ ਜਸ ਕੀਰਤਨ ਸਰਵਣ ਕਰਾਉਣਗੇ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਸਤਨਾਮ ਸਤ ਪਾਖ ਰਵਿਦਾਸ, ਬਹੁਤ ਜਨਮ ਬਿਸਰੈ ਤੇ ਮਾਧੋ, ਜਨਮ ਤੁਮਾਰ ਲੇ ਕਹਿ ਰਵਿਦਾਸ, ਆਸ ਲਗ ਜੀਵੋ ਚਿਰ ਪਇਓ ਦਰਸਨ ਦੇਖੈ, ਚਿਰ ਪਇਓ ਦਰਸਨ ਦੇਖੈ, ਨਾਮ ਤਿਆਵ ਸਿੱਧ ਪਏ ਜਪਨ ਜਪੋ ਬਾਬਾ, ਨਾਮ ਤਿਆਵੇ ਸਿੱਧ ਪਏ, ਨਾਮ ਤਿਆਵੇ ਸਿੱਧ ਪਏ, ਨਾਮ ਤਿਆਵੇ ਸਿੱਧ ਪਏ, ਨਾਮ ਤਿਆਵੇ ਸਿੱਧ ਪਏ, ਜਪਨ ਜਪੋ ਬਹੁਬਾਰ, ਜਪਨ ਜਪੋ ਬਹੁਬਾਰ, ਆ
ਨਦਰ ਸੁਧਾਰ